प्रभु का धन्यवाद करते हैं, उसके पवित्र नाम की हमद करते हैं, उसकी आराधना करते हैं कि इस समा खुदावन ने सानू दिता कि असी इस चैनल के थ्रू एक सभा रखिए जिसका मकसद यही है कि लोग जो प्रभु तो दूर ने वो नेड़े आ जाए, क्योंकि जो असी कलाम वेखते हैं चाहे वचन इन्हों दिनों तकते हैं तो ये साफ लिखा है कि हुण समा बहुत घट है, प्रभु आएगा अपने ललकार दे नाल, अपने दूतां दे नाल आएगा तो इत्थों प्रतापवान कलीसिया नूं चुक के लै जाएगा। उस समय की तैयारी चल रही है, सो उसे काम दे लई उसे तैयारी दे लई साडा मकसद है कि लोग अपने आप नूं सेना दी यहोवा दे जलाल दे लई तैयार कर लैण। और स्वर्ग राज की तैयारी सिर्फ प्रभु का कलाम है, स्वर्ग का नक्शा स्वर्ग का नैविगेशन सिर्फ ये बाइबल है। पर दुख की गल ये है कि अज के लोग इनू पसंद नहीं करते, अज के लोग इनू सुनना पसंद नहीं करते। कमी ये कि अज कई लोगों के अंदर इस जिंदा कलाम का आदर नहीं है। मेरे अजीजों मैं तुहानूं एक गल दसनी चाहुंदा, ये जिहड़ी किताब जिहनूं असीं पवित्र बाइबल कहिंदे आ ये बहुत अद्भुत है, ये बहुत जबरदस्त प्रभु की दित्ती बरकत है साडे कोल। तुहानूं पता कई मसीह लोगों नूं इहदी कदर नहीं है, उहनां नूं आदर नहीं है इहदा, उह सारी उम्र कदी इधर दौड़दे ने कदी उधर दौड़दे ने कि साडे मसले हल हो जाण, पर मिलता की निराशा। क्यों? क्योंकि कलाम च लिखिया ही आद विच शब्द सी, उस शब्द परमेश्वर दे संग सी, ते ओही शब्द देह धार के धरती ते आया, तो शब्द दा नाम ही यीशु मसीह। ये कलाम यीशु मसीह है, ये वचन यीशु मसीह है। असीं कहिंदे प्रभु असीं तैनूं मुहब्बत करदे हां, पर जे तुसीं कलाम दा आदर नहीं करदे गल झूठी है। तुहानूं पता ये अद्भुत किताब क्यों है? जदों तुसीं इहनूं खोलदे जी, जदों तुसीं इहनूं एक नॉर्मली खोलदे जी, तुहानूं पता इहदे शब्दां च किन्नी ताकत है। एक फ्रीकुएंसी पैदा हुंदी है, जिहड़ी फ्रीकुएंसी इहनूं स्वर्ग दे नाल जोड़ दिंदी है, ते स्वर्ग उसे घड़ी खुल जांदा है। क्योंकि इह शब्द किसे इंसान दे नहीं है, इह शब्द किसे बंदे दे नहीं आ, इह शब्द किसे स्कॉलर दे नहीं आ, इह किसे टीचर दे नहीं आ, ये खुद सेना दी यहोवा दी आवाज है। ते कलाम च लिखिया है ओदी आवाज नाल आकाश भी डरदा है, ते ओदी आवाज नाल स्वर्ग भी खुलदा है। जदों ये किताब खुलदी है, चाहे जदों ये वचन खुलदा है, तुहानू पता कलाम च लिखिया कहिंदा उत्थे चानण हो जांदा है। ये स्वर्ग नूं खोलण वाली किताब है, पर अज कमी ये कि लोग आदर नहीं करदे इहदा। मेरे जीजो मैं तुहानूं एक गल दसनी चाहुंदा, अजे तक अपनी जिंदगी च निराशा वेखी है, चाहे अजे तक अज तुसीं कोई उम्मीद तक नहीं जे पहुंची, चाहे आत्मिक जीवन अंदर उन्नति नहीं आ रही, चाहे किसी ना किसी काम की शिकार जी, किसी भैरी आदत की शिकार जी, उन्हें तुसीं अपनी ताकत नाल दूर नहीं कर सकते, उन्हें सिर्फ इस कलाम दे जरिए जो तुसी इहदे नाल मुहब्बत विखाओगे, इहदे विच खुबोगे और इहनूं समझोगे, ते तुहाडे मसले अपने आप हल हुंदे जाणगे, क्योंकि इहदे विच चानण है। ते जदों चानण आउंदा है फिर हनेरा अपने आप दूर हो जांदा है, क्योंकि चानण उत्ते हनेरे दा कोई जोर नहीं है, सगों हनेरे ते चानण प्रगट हो जांदा है। अज कई जिंदगियां च हनेरा है, बेउमीदी है, पर मैं विश्वास करदा अज दा कलाम उन्हां जिंदगियां च चानण लैके आएगा। सो आइए जल्दी दे नाल असीं प्रभु दे कलाम वल चलांगे, जो इस सभा दा टाइटल असीं रखिया है यर्मिया 7 अध्याय दे विच्चों, उत्थे लिखिया है कि यहोवा दा वचन सुनो, जां इह कह सकदे हां कि इह यहोवा दा शब्द है, जां इह कह सकदे यहोवा दा वाक है। असी उस हवाले के उत्ते रहांगे, मेरे नाल खुलिए यरमिया, यरमिया की किताब उहदा 7 अध्याय,
ਉਹਦੇ ਪਹਿਲੇ ਵਚਨ ਨੂੰ ਵੇਖੀਏ ਉੱਥੇ ਕੀ ਲਿਖਿਆ ਹੈ। ਬੜੇ ਧਿਆਨ ਨਾਲ ਅੱਜ ਦਾ ਸੰਦੇਸ਼ ਸੁਣਿਓ, ਅੱਜ ਸੈਨਾ ਦਾ ਯਹੋਵਾ ਤੁਹਾਡੇ ਨਾਲ ਗੱਲ ਕਰੇਗਾ। ਇਹ ਉਹ ਵਚਨ ਹੈ ਜਿਹੜਾ ਯਹੋਵਾ ਵੱਲੋਂ ਯਰਮੀਆ ਨੂੰ ਆਇਆ ਕਿ ਤੂੰ ਯਹੋਵਾ ਦੇ ਭਵਨ ਦੇ ਫਾਟਕ ਵਿੱਚ ਖਲੋ ਕੇ ਬੋਲੀਏ ਹੈਲੇਲੂਇਆ। ਇੱਥੇ ਲਿਖਿਆ ਹੈ ਇਹ ਉਹ ਵਚਨ ਹੈ ਜਿਹੜਾ ਕਿਹਦੇ ਵੱਲੋਂ ਆਇਆ ਹੈ, ਯਹੋਵਾ ਦੇ ਵੱਲੋਂ। ਤੇ ਕਿਹਨੂੰ ਆਇਆ ਹੈ? ਯਰਮੀਆ। ਮੈਂ ਚਾਹੁੰਦਾ ਇਸ ਆਇਤ ਨੂੰ ਇੱਕ ਵਾਰੀ ਫਿਰ ਪੜ੍ਹੀਏ। ਇਹ ਉਹ ਵਚਨ ਹੈ ਜਿਹੜਾ ਯਹੋਵਾ ਵੱਲੋਂ ਯਰਮੀਆ ਨੂੰ ਆਇਆ। ਇਹ ਉਹ ਵਚਨ ਹੈ ਜਿਹੜਾ ਯਹੋਵਾ ਵੱਲੋਂ ਯਰਮੀਆ ਨੂੰ ਆਇਆ ਹੈ। ਤੁਹਾਨੂੰ ਪਤਾ ਯਰਮੀਆ ਕੌਣ ਜੀ? ਯਰਮੀਆ ਇੱਕ ਖੁਦਾ ਦਾ ਨਬੀ ਹੈ, ਇਹ ਖੁਦਾ ਦਾ ਦਾਸ ਹੈ, ਇਹ ਇੱਕ ਪ੍ਰੋਫਟ ਹੈ, ਇਹ ਇੱਕ ਵਿਸ਼ਵਕਤਾ ਹੈ। ਇਹ ਆਪਣੇ ਕੋਲੋਂ ਕੁਝ ਨਹੀਂ ਜੀ ਬੋਲ ਸਕਦਾ, ਨਾ ਆਪਣੇ ਦਿਲ ਦਾ ਵਿਚਾਰ ਰੱਖ ਸਕਦਾ ਜੀ। ਇਹ ਜਦੋਂ ਵੀ ਬੋਲਣਗੇ ਯਹੋਵਾ ਦੇ ਅਸਲੀ ਨਬੀ, ਚਾਹੇ ਯਹੋਵਾ ਦੇ ਸੱਚੇ ਦਾਸ ਦੀ ਪਹਿਚਾਣ ਹੀ ਕਿ ਉਹ ਜਦੋਂ ਵੀ ਬੋਲਣਗੇ ਉਹੀ ਉਹ ਬੋਲਣਗੇ ਜੋ ਯਹੋਵਾ ਉਹਨਾਂ ਨੂੰ ਕਹੇਗਾ। ਤੇ ਤੁਹਾਨੂੰ ਪਤਾ ਉਸ ਚੀਜ਼ ਦੀ ਗਰੰਟੀ ਕੀ ਹੈ ਕਿ ਉਹ ਸ਼ਬਦ ਡਿੱਗਦੇ ਨਹੀਂ ਆ, ਉਹ ਪੂਰੇ ਹੋ ਜਾਂਦੇ ਜੀ। ਪਰ ਅੱਜ ਦੁੱਖ ਲੱਗਦਾ ਹੈ ਕਿ ਹਰ ਕੋਈ ਕਹਿੰਦਾ ਹੈ ਮੈਨੂੰ ਪ੍ਰਭੂ ਨੇ ਇੱਦਾਂ ਕਿਹਾ ਹੈ, ਮੈਨੂੰ ਪ੍ਰਭੂ ਨੇ ਉੱਦਾਂ ਕਿਹਾ ਹੈ, ਪਰ ਉਹ ਸ਼ਬਦ ਪੂਰੇ ਨਹੀਂ ਹੁੰਦੇ, ਉਹ ਡਿੱਗ ਪੈਂਦੇ ਨੇ, ਕਿਉਂਕਿ ਉਹ ਆਪਣੇ ਕੋਲੋਂ ਕਹਿੰਦੇ ਨੇ। ਪਰ ਜਿਹੜੇ ਅਸਲੀ ਰੱਬ ਦੇ ਦਾਸ ਨੇ, ਚਾਹੇ ਯਹੋਵਾ ਦੇ ਅਸਲੀ ਨਬੀ ਨੇ, ਉਹ ਯਹੋਵਾ ਦੀ ਸੁਣ ਕੇ ਤੇ ਫਿਰ ਬੋਲਦੇ ਨੇ। ਲਿਖਿਆ ਇਹ ਉਹ ਵਚਨ ਨੇ ਜਿਹੜਾ ਯਹੋਵਾ ਵੱਲੋਂ ਯਰਮੀਆ ਨੂੰ ਪਹੁੰਚਿਆ ਹੈ। ਆਪਣੇ ਕੋਲੋਂ ਨਹੀਂ ਜੇ ਗੱਲ ਕਰਨ ਲੱਗਾ। ਅੱਜ ਦੇ ਕਈ ਜਾਂ ਪਾਸਟਰ, ਚਾਹੇ ਕਈ ਇਨਸਾਨ, ਕਈ ਆਪਣੇ ਆਪ ਨੂੰ ਨਬੀ ਦੱਸਣ ਵਾਲੇ ਆਪਣੇ ਕੋਲੋਂ ਬੋਲਦੇ ਨੇ, ਤੇ ਸ਼ਬਦ ਪੂਰੇ ਨਹੀਂ ਹੁੰਦੇ। ਕਿਉਂ? ਉਹਦਾ ਰੀਜ਼ਨ ਹੈ, ਕਿਉਂਕਿ ਉਹ ਯਹੋਵਾ ਵੱਲੋਂ ਨਹੀਂ ਬੋਲਦੇ, ਉਹ ਆਪਣੇ ਦਿਲ ਦੇ ਵਿਚਾਰ ਸਾਂਝੇ ਕਰਦੇ ਨੇ। ਫਿਰ ਬਹਾਨਾ ਲਾ ਦਿੰਦੇ ਅਗਲੇ ਬੰਦੇ ਦਾ, ਕਹਿੰਦੇ ਤੇਰਾ ਇਮਾਨ ਘੱਟ ਸੀ ਤਾਂ ਤੇਰੇ ਨਾਲ ਹੋਇਆ ਨਹੀਂ, ਕਿਉਂਕਿ ਯਹੋਵਾ ਤੇ ਮੁੱਕਰਦਾ ਹੀ ਨਹੀਂ ਜੇ, ਉਹ ਜੋ ਕਹਿੰਦੇ ਉਹ ਪੂਰਾ ਹੋਣਾ ਹੀ ਹੋਣਾ ਹੈ। ਜੇ ਯਹੋਵਾ ਦੇ ਦਾਸ ਕਹਿ ਦੇਣ ਕਿ ਵਰਖਾ ਨਹੀਂ ਪੈਣੀ ਤੇ ਫਿਰ ਨਹੀਂ ਪੈਣੀ। ਪਰ ਅੱਜ ਦੁੱਖ ਲੱਗਦਾ ਇਹਨਾਂ ਗੱਲਾਂ ਨੂੰ ਸੁਣ ਕੇ, ਤਾਂ ਅੱਜ ਕਲੀਸੀਆ ਦੇ ਕੋਲ ਸੰਦੇਸ਼ ਨਹੀਂ ਹੈਗਾ, ਤਾਂ ਅੱਜ ਲੋਕਾਂ ਦੇ ਕੋਲ ਕਲਾਮ ਨਹੀਂ ਹੈਗਾ, ਕਿਉਂਕਿ ਉਹ ਯਹੋਵਾ ਦਾ ਕਲਾਮ ਸੁਣਾਉਂਦੇ ਹੀ ਨਹੀਂ। ਇੱਥੇ ਲਿਖਿਆ ਇਹ ਉਹ ਵਚਨ ਹੈ ਜਿਹੜਾ ਯਹੋਵਾ ਦੇ ਕੋਲ, ਯਹੋਵਾ ਵੱਲੋਂ ਯਰਮੀਆ ਨੂੰ ਪਹੁੰਚਿਆ ਹੈ। ਤੇ ਕੀ ਇਹ ਪੜ੍ਹੀਏ ਕਿ ਤੂੰ ਯਹੋਵਾ ਦੇ ਭਵਨ ਦੇ ਫਟਕ ਵਿੱਚ ਖਲੋ ਕਿ ਉੱਥੇ ਇਸ ਗੱਲ ਲਈ ਪੁਕਾਰ ਅਤੇ ਆ ਕੇ ਹੇ ਯਹੂਦਾ ਦੇ ਸਾਰਿਓ ਯਹੋਵਾ ਦਾ ਬਚਨ ਸੁਣੋ। ਹੈਲੇਲੂਇਆ। ਪ੍ਰਭੂ ਆਪਣੇ ਦਾਸ ਯਰਮੀਆ ਨੂੰ ਕੀ ਕਹਿ ਰਿਹਾ ਹੈ? ਕਹਿੰਦਾ ਹੈ ਇਹ ਕਲਾਮ ਤੂੰ ਹੈਕਲ ਦੇ ਫਾਟਕ ਦੇ ਵਿੱਚ ਖਲੋ ਕੇ ਸੁਣਾ। ਹੈਕਲ ਦੇ ਫਾਟਕ ਦਾ ਮਤਲਬ ਵੀ ਕਿ ਚਰਚ ਦੇ ਦਰਵਾਜ਼ੇ ਦੇ ਵਿੱਚ ਖਲੋ ਕੇ ਸੁਣਾ, ਅੰਦਰ ਨਹੀਂ ਸੁਣਾਉਣਾ ਤੇ ਨਾ ਹੀ ਚੌਂਕ ਚ ਸੁਣਾਉਣਾ ਹੈ। ਇਹ ਉਹ ਜਗ੍ਹਾ ਤੇ ਸੁਣਾ ਜਿੱਥੋਂ ਲੋਕ ਐਂਟਰ ਕਰਦੇ ਨੇ ਹੈਕਲ ਨੂੰ ਜਾਣ ਦੇ ਲਈ, ਚਰਚ ਨੂੰ ਜਾਣ ਦੇ ਲਈ ਐਂਟਰ ਕਰਦੇ ਨੇ, ਉੱਥੇ ਖਲੋ ਤੇ ਇਹ ਵਚਨ ਸੁਣਾ ਤੇ ਕਹਿ ਹੇ ਯਹੂਦਾ ਦੇ ਸਾਰਿਓ, ਯਹੋਵਾ ਦੀ ਆਵਾਜ਼ ਸੁਣੋ। ਕੀ ਲਿਖਿਆ ਹੈ? ਯਹੋਵਾ ਦਾ ਬਚਨ ਸੁਣੋ, ਤੁਸੀਂ ਜਿਹੜੇ ਇਹਨਾਂ ਫਾਟਕਾਂ ਥਾਣੀ ਯਹੋਵਾ ਨੂੰ ਮੱਥਾ ਟੇਕਣ ਲਈ ਵੜਦੇ ਹੋ, ਸੈਨਾ ਦਾ ਯਹੋਵਾ ਇਸਰਾਇਲ ਦਾ ਪਰਮੇਸ਼ਵਰ ਇਉਂ ਆਖਦਾ ਹੈ, ਤੁਸੀਂ ਆਪਣੀਆਂ ਰਾਹਾਂ ਅਤੇ ਆਪਣੇ ਕੰਮਾਂ ਨੂੰ ਠੀਕ ਕਰੋ। ਬੋਲੋ ਹੈਲੇਲੂਇਆ, ਹੈਲੇਲੂਇਆ। ਬਹੁਤ ਅਦਭੁਤ ਗੱਲ ਯਹੋਵਾ ਯਰਮੀਆ ਨੂੰ ਕਹਿ ਰਿਹਾ ਕਿ ਇਹਨਾਂ ਲੋਕਾਂ ਨੂੰ ਸੁਣਾ। ਲਿਖਿਆ ਹੈ ਤੂੰ ਹੈਕਲ ਦੇ ਫਾਟਕ ਦੇ ਵਿੱਚ ਖਲੋ ਤੇ ਇਹ ਗੱਲ ਦਾ ਸੰਦੇਸ਼ ਦੇ, ਤੇ ਉਹਨਾਂ ਲੋਕਾਂ ਨੂੰ ਇਹ ਕਲਾਮ ਸੁਣਾ ਜਿਹੜੇ ਰੋਜ਼ ਇਸ ਦਰਵਾਜ਼ੇ ਰਾਹੀਂ ਯਹੋਵਾ ਨੂੰ ਮੱਥਾ ਟੇਕਣ ਲਈ ਜਾਂਦੇ ਨੇ। ਇਹ ਤੁਹਾਨੂੰ ਪਤਾ ਕਿੰਨਾ ਲਈ ਕਲਾਮ ਜੀ? ਇਹ ਉਹਨਾਂ ਲੋਕਾਂ ਲਈ ਕਲਾਮ ਹੈ ਜਿਹੜੇ ਹਰ ਰੋਜ਼ ਪ੍ਰਭੂ ਦੀ ਆਰਾਧਨਾ ਕਰਨ ਦੇ ਲਈ ਜਾਂਦੇ ਨੇ, ਚਾਹੇ ਜਿਹੜੇ ਹਰ ਰੋਜ਼ ਪ੍ਰਭੂ ਨੂੰ ਸਜਦਾ ਕਰਨ ਲਈ ਜਾਂਦੇ ਨੇ, ਉਹਨਾਂ ਲੋਕਾਂ ਦੇ ਲਈ ਸੰਦੇਸ਼। ਕਹਿੰਦਾ ਉਹਨਾਂ ਨੂੰ ਇਹ ਕਲਾਮ ਸੁਣਾ। ਫਿਰ ਤੂੰ ਇਸ ਆਇਤ ਨੂੰ ਪੜ੍ਹੀਏ। ਇਸਰਾਇਲ ਦਾ ਪਰਮੇਸ਼ਵਰ ਇਉਂ ਆਖਦਾ ਹੈ, ਤੁਸੀਂ ਆਪਣੇ ਰਾਹਾਂ ਅਤੇ ਆਪਣੇ ਕੰਮਾਂ ਨੂੰ ਠੀਕ ਕਰੋ ਤਾਂ ਮੈਂ ਤੁਹਾਨੂੰ ਇਸ ਸਥਾਨ ਵਿੱਚ ਵਸਣ ਦਿਆਂਗਾ। ਕਹਿੰਦਾ ਹੈ ਉਹਨਾਂ ਲੋਕਾਂ ਨੂੰ ਇਹ ਕਹਿ ਕਿ ਪਹਿਲਾਂ ਆਪਣੇ ਰਾਹ ਤੇ ਕੰਮ ਠੀਕ ਕਰੋ।
ਕਹਿੰਦਾ ਤੁਸੀਂ ਜਿਹੜੇ ਰੋਜ਼ ਪ੍ਰਭੂ ਦੇ ਹੈਕਲ ਦੇ ਅੰਦਰ ਉਹਨੂੰ ਮੱਥਾ ਟੇਕਣ ਲਈ ਜਾਂਦੇ ਜੀ, ਪਰ ਮੈਂ ਤੁਹਾਨੂੰ ਅੱਜ ਇੱਕ ਕਲਾਮ ਦੱਸਦਾ ਆ। ਮੈਂ ਯਹੋਵਾ ਦੀ ਆਵਾਜ਼ ਤੁਹਾਨੂੰ ਬੋਲਣ ਲੱਗਾ ਏ ਕਿ ਸੈਨਾ ਦਾ ਯਹੋਵਾ ਇਸਰਾਇਲ ਦਾ ਪਰਮੇਸ਼ੁਰ ਇਹ ਆਖਦਾ ਏ, ਪਹਿਲਾਂ ਆਪਣੀ ਰਾਹ ਤੇ ਕੰਮ ਠੀਕ ਕਰੋ। ਅੱਜ ਲੋਕਾਂ ਦੇ ਹਾਲਾਤ ਏਦਾਂ ਦੇ ਜੀ, ਬੰਦਗੀ ਤੇ ਜਾਂਦੇ ਨੇ, ਵਰਸ਼ਿਪ ਵੀ ਕਰਦੇ ਨੇ ਤੇ ਆਰਾਧਨਾ ਵੀ ਕਰਦੇ ਨੇ, ਪਰ ਨਾ ਤੇ ਰਾਹ ਠੀਕ ਜੇ ਤੇ ਨਾ ਕੰਮ ਠੀਕ ਜੇ। ਚਰਚ ਦੇ ਅੰਦਰ, ਹਜ਼ੂਰੀ ਦੇ ਅੰਦਰ ਜੀਵਨ ਕੁਛ ਹੋਰ ਏ ਤੇ ਹਜ਼ੂਰੀ ਤੋਂ ਬਾਹਰ ਜੀਵਨ ਕੁਛ ਹੋਰ ਏ। ਪ੍ਰਭੂ ਕਹਿੰਦਾ ਏ ਪਹਿਲਾਂ ਆਪਣੀ ਰਾਹ ਤੇ ਕੰਮ ਠੀਕ ਕਰੋ, ਫਿਰ ਮੈਂ ਤੁਹਾਨੂੰ ਇਸ ਸਥਾਨ ਤੇ ਵਸਣ ਦੇਵਾਂਗਾ। ਦੁੱਖ ਦੀ ਗੱਲ ਏ, ਰੋਜ਼ ਹੀ ਆਰਾਧਨਾ ਕਰਨ ਜਾਂਦੇ ਨੇ, ਰੋਜ਼ ਹੀ ਵਰਸ਼ਿਪ ਕਰਨ ਜਾਂਦੇ ਨੇ, ਰੋਜ਼ ਹੀ ਹਜ਼ੂਰੀ ਚ ਬੈਠਦੇ ਨੇ, ਰੋਜ਼ ਹੀ ਉਹਨੂੰ ਸਜਦਾ ਕਰਦੇ ਨੇ, ਰੋਜ਼ ਹੀ ਦੁਆ ਕਰਦੇ ਨੇ, ਰੋਜ਼ ਹੀ ਕਲਾਮ ਪੜ੍ਹਦੇ ਨੇ, ਪਰ ਰਾਹ ਤੇ ਕੰਮ ਨਹੀਂ ਬਦਲ ਰਹੇ। ਕਿਉਂ? ਕਿਉਂਕਿ ਅਸੀਂ ਆਪਣੇ ਫਾਇਦੇ ਤੇ ਆਪਣੇ ਲਾਲਚ ਲਈ ਆਰਾਧਨਾ ਕਰ ਰਹੇ ਹਾਂ, ਅਸੀਂ ਆਪਣੇ ਲਾਲਚ ਦੇ ਲਈ ਦੁਆ ਕਰ ਰਹੇ ਹਾਂ, ਅਸੀਂ ਆਪਣੇ ਲਾਲਚ ਦੇ ਲਈ ਉਹਦੇ ਚਰਨਾਂ ਚ ਬੈਠੇ ਹਾਂ, ਕਿਉਂਕਿ ਕੋਈ ਨਾ ਕੋਈ ਮਸਲਾ ਫਸਿਆ। ਕਿਹਦਾ ਕੰਮ ਨਹੀਂ ਬਣਦਾ ਉਹ ਤਾਂ ਬੰਦਗੀ ਜਾਂਦਾ, ਕਿਹਨੂੰ ਸ਼ਿਫਾ ਨਹੀਂ ਮਿਲਦੀ ਉਹ ਤਾਂ ਬੰਦਗੀ ਚ ਆਉਂਦਾ, ਕਿਹਨੂੰ ਨੌਕਰੀ ਨਹੀਂ ਮਿਲਦੀ ਉਹ ਤਾਂ ਬੰਦਗੀ ਚ ਆਉਂਦਾ, ਜਾਂ ਕਿਹਦਾ ਵੀਜ਼ਾ ਰੁਕਿਆ ਤਾਂ ਬੰਦਗੀ ਚ ਆਉਂਦਾ। ਆਪਣੇ ਲਾਲਚ, ਆਪਣੇ ਮਤਲਬ ਦੇ ਨਾਲ ਅਸੀਂ ਉਹਦੀ ਆਰਾਧਨਾ ਕਰਨ ਜਾਂਦੇ ਹਾਂ, ਤਾਂ ਸਾਡਾ ਧਿਆਨ ਆਪਣੇ ਰਾਹਾਂ ਤੇ ਆਪਣੇ ਕੰਮਾਂ ਤੇ ਨਹੀਂ ਜਾਂਦਾ, ਕਿਉਂਕਿ ਸਾਨੂੰ ਤੇ ਸਾਡਾ ਲਾਲਚ ਦਿਖ ਰਿਹਾ ਏ ਕਿ ਬੰਦਗੀ ਚ ਜਾਣ ਦੇ ਨਾਲ ਪਾਸਟਰ ਜੀ ਨੇ ਦੁਆ ਕਰਨੀ ਏ ਤੇ ਸਾਡੇ ਮਸਲੇ ਹੱਲ ਹੋ ਜਾਣੇ ਨੇ। ਪ੍ਰਭੂ ਕਹਿੰਦਾ ਏ ਮੈਂ ਤੁਹਾਨੂੰ ਫਿਰ ਵਸਣ ਦਿਆਂਗਾ ਜੇ ਤੁਹਾਡੇ ਰਾਹ ਤੇ ਕੰਮ ਠੀਕ ਹੋਣ। ਅੱਜ ਬਹੁਤ ਪਖੰਡੀ ਜੀਵਨ ਮਸੀਹ ਗੁਜ਼ਾਰ ਰਹੇ ਜੀ ਪ੍ਰਭੂ ਦੇ ਨਾਲ, ਉਹੀਓ ਜ਼ਬਾਨ ਦੇ ਨਾਲ ਯਹੋਵਾ ਦੀ ਆਰਾਧਨਾ ਕਰਦੇ ਜੀ ਤੇ ਉਹੀਓ ਜ਼ਬਾਨ ਦੇ ਨਾਲ ਗੰਦੀਆਂ ਗਾਲਾਂ ਕੱਢਦੇ ਜੀ। ਤੇ ਆਰਾਧਨਾ ਦੇ ਵੇਲੇ ਉਹ ਬੰਦੇ ਵੇਖੇ ਨਹੀਂ ਜਾਂਦੇ, ਕਿਉਂਕਿ ਉਦੋਂ ਰੂਹ ਉਤਰਿਆ ਹੁੰਦਾ ਹੈ, ਉਦੋਂ ਪਾਕ ਰੂਹ ਆਉਂਦਾ ਹੈ, ਕਿਉਂਕਿ ਸਾਜ ਤੇਜ਼ ਹੋਣੇ ਨੇ ਤੇ ਇਧਰੋਂ ਬੰਦੇ ਨੇ ਵੀ ਤੇਜ਼ ਹੋਣਾ ਹੈ। ਤੇ ਕਹਿੰਦੇ ਸਾਨੂੰ ਰੂਹ ਨੇ ਛੂ ਲਿਆ ਹੈ, ਸਾਨੂੰ ਪਾਕ ਰੂਹ ਨੇ ਛੂ ਲਿਆ ਹੈ। ਕੀ ਉਹ ਰੂਹ ਸਿਰਫ ਬੰਦਗੀ ਤੱਕਦਾ ਹੀ? ਕੀ ਉਹ ਆਤਮਾ ਬੰਦਗੀ ਤੱਕਦਾ ਹੀ ਹੈ? ਕੀ ਉਹ ਹਜ਼ੂਰੀ ਬੰਦਗੀ ਤੱਕਦੀ ਹੈ? ਤੁਹਾਡੇ ਰਾਹ ਤੇ ਕੰਮ ਠੀਕ ਨਹੀਂ ਹੈ ਤੇ ਖੁਦਾ ਦੀ ਹਜ਼ੂਰੀ ਤੁਹਾਡੇ ਤੇ ਕਦੀ ਨਹੀਂ ਆ ਸਕਦੀ। ਜੇ ਤੁਹਾਡਾ ਦਿਲ ਉਹਦੇ ਲਈ ਰੋਂਦਾ ਨਹੀਂ ਹੈ ਤੇ ਤੁਹਾਡੇ ਤੇ ਹਜ਼ੂਰੀ ਨਹੀਂ ਆ ਸਕਦੀ। ਹਜ਼ੂਰੀ ਦਾ ਮਤਲਬ ਪੁੱਛਣਾ ਤੇ ਦਾਊਦ ਨੂੰ ਪੁੱਛ ਕੇ ਵੇਖੋ, ਬਾਈਬਲ ਦੇ ਵਿੱਚ ਲਿਖਿਆ ਹੈ, ਕਹਿੰਦਾ ਤੇਰੀ ਹਜ਼ੂਰੀ ਨੂੰ ਲੱਭਣ ਦੇ ਲਈ ਮੈਂ ਕੀ ਕੁਛ ਨਹੀਂ ਕਰਦਾ ਖੁਦਾ। ਅੱਜ ਦੇ ਲੋਕੀ ਕਹਿੰਦੇ ਜੇ ਬਸ ਢੋਲਕੀ ਸਾਜ ਤੇਜ਼ ਹੋ ਜਾਣ ਤੇ ਹਜ਼ੂਰੀ ਉਸੇ ਵੇਲੇ ਉੱਤਰ ਆਉਂਦੀ ਹੈ, ਏਦਾਂ ਨਹੀਂ ਜੀ ਉੱਤਰਦੀ ਪ੍ਰਭੂ ਦੀ ਹਜ਼ੂਰੀ। ਕਲਾਮ ਚ ਲਿਖਿਆ ਜੀ ਸੈਨਾ ਦੀ ਯਹੋਵਾ ਦਾ ਜਲਾਲ ਬਹੁਤ ਅਦਭੁਤ ਏ। ਕਿਤੇ ਪੁਰਾਣੇ ਸਮੇਂ ਚ ਵੇਖੋ, ਜਾਜਕ ਹੈਕਲ ਦੇ ਅੰਦਰ ਜਦੋਂ ਹਜ਼ੂਰੀ ਦੇ ਅੰਦਰ ਜਾਂਦਾ ਏ ਨਾ, ਉਹ ਆਪਣੇ ਆਪ ਨੂੰ ਕਈ ਵਾਰ ਚੈੱਕ ਕਰਦਾ ਏ, ਪਹਿਲਾਂ ਆਪਣੇ ਆਪ ਨੂੰ ਪਵਿੱਤਰ ਕਰਦਾ ਏ, ਫਿਰ ਹੈਕਲ ਦੇ ਅੰਦਰ ਜਾਂਦਾ ਹੈ। ਉਹਨੂੰ ਪਤਾ ਹੀ ਕਿ ਜੇ ਮੈਂ ਹੈਕਲ ਦੇ ਅੰਦਰ ਜਾਵਾਂਗਾ ਤੇ ਯਹੋਵਾ ਦੀ ਹਜ਼ੂਰੀ ਉਤਰੇਗੀ, ਤੇ ਜੇ ਮੇਰੇ ਅੰਦਰ ਵਧੀ ਤੇ ਗੁਨਾਹ ਹੋਇਆ ਤੇ ਮੈਨੂੰ ਮਾਰ ਦੇਗੀ। ਹੈਗਾ ਜੀ ਅੱਜ ਸਾਨੂੰ ਖੁਦਾ ਦੀ ਹਜ਼ੂਰੀ ਦਾ ਡਰ? ਅਸੀਂ ਤੇ ਕਹਿੰਦੇ ਪਾਸਟਰ ਜੀ, ਪਾਸਟਰ ਜੀ ਤੁਸੀਂ ਮੇਰੇ ਸਿਰ ਤੇ ਹੱਥ ਰੱਖੋ ਤੇ ਮੈਨੂੰ ਆਤਮਾ ਛੂ ਲੇ। ਆਤਮਾ ਪਾਸਟਰ ਦੇ ਹੱਥ ਰੱਖਣ ਨਾਲ ਨਹੀਂ ਛੂਣਾ, ਆਤਮਾ ਤੇਰੀ ਜਿਸਮ ਜਾਨ ਤੇ ਤੇਰੇ ਰਾਹਾਂ ਕੰਮਾਂ ਦੇ ਕਰਕੇ ਤੈਨੂੰ ਛੂਏਗਾ। ਜਿੱਦਣ ਤੇਰੀ ਲਾਲਚ, ਤੇਰੀ ਲਾਲਸਾ ਯਿਸੂ ਮਸੀਹ ਦੇ ਲਈ ਹੋਏਗੀ ਨਾ, ਉਦਣ ਤੈਨੂੰ ਇਹ ਗੱਲ ਕਹਿੰਦੀ ਨਹੀਂ ਪੈਣੀ ਕਿ ਮੇਰੇ ਲਈ ਕੋਈ ਦੁਆ ਕਰੇ ਤੇ ਮੈਨੂੰ ਆਤਮਾ ਛੂਵੇ। ਉਹ ਪ੍ਰਭੂ ਦਾ ਰੂਹ ਏ, ਉਹਨੂੰ ਦੱਸਣਾ ਨਹੀਂ ਪਏਗਾ ਕਿਹਨੂੰ ਛੂ, ਉਹਨੂੰ ਪਤਾ ਹੈ ਮੈਂ ਛੂਣਾ ਕਿਹਨੂੰ। ਇਹ ਪਖੰਡੀ ਜੀਵਨ ਖੁਦਾ ਦੇ ਨਾਲ ਛੱਡ ਦਿਓ, ਇਹ ਵਿਖਾਵੇ ਦਾ ਜੀਵਨ ਖੁਦਾ ਦੇ ਨਾਲ ਛੱਡ ਦਿਓ। ਆਪਣੀ ਰਾਹ ਤੇ ਕੰਮ ਠੀਕ ਕਰੋ, ਫਿਰ ਸੈਨਾ ਦਾ ਯਹੋਵਾ ਤੁਹਾਨੂੰ ਵਸਣ ਦੇਗਾ। ਅਸੀਂ ਆਪੋ ਆਪਣੀ ਲਾਈਫ ਨੂੰ ਜਾਣਦੇ ਹਾਂ, ਗਲਤੀ ਕਰਦੇ ਹਾਂ, ਦੋ ਮਿੰਟ ਦੁਆ ਕਰਕੇ ਮਾਫੀ ਮੰਗਦੇ ਹਾਂ, ਫਿਰ ਗਲਤੀ ਕਰਦੇ ਹਾਂ। ਤੁਹਾਨੂੰ ਪਤਾ ਸਬੂਤ ਕੀ ਹੈ ਸਾਡੇ ਕੋਲੋਂ ਕਿ ਸਾਡੇ ਰਾਹ ਤੇ ਕੰਮ ਠੀਕ ਨਹੀਂ ਹੈ? ਕਿਉਂ? ਕਿਉਂਕਿ ਅਸੀਂ ਧਿਆਨ ਦਿੱਤਾ ਹੈ ਦੂਜਿਆਂ 'ਚ, ਆਪਣੇ ਵੱਲ ਵੇਖਿਆ ਹੀ ਨਹੀਂ ਅੱਜ ਤੱਕ। ਉਹ ਗਾਲਾਂ ਕੱਢਦਾ ਹੈ, ਉਹ ਨਸ਼ਾ ਕਰਦਾ ਹੈ,
ਉਹਦੀ ਨਿਗਾਹ ਨਹੀਂ ਸਹੀ, ਉਹ ਤੇ ਬਹੁਤ ਪਾਪੀ ਹੈ। ਚੱਲ ਜੇ ਉਹ ਗਾਲਾਂ ਕੱਢਦਾ ਉਹ ਤੇ ਗਾਲਾਂ ਦਿਖ ਰਹੀਆਂ ਨੇ, ਜੇ ਉਹ ਨਸ਼ਾ ਕਰ ਰਿਹਾ ਉਹ ਤੇ ਦਿਖ ਰਿਹਾ ਹੈ। ਤੂੰ ਜਿਹੜਾ ਰੋਜ਼ ਪ੍ਰਭੂ ਦੀ ਹਜ਼ੂਰੀ ਚ ਆਉਂਦਾ ਤੂੰ ਆਪਣੇ ਵੱਲ ਝਾਤੀ ਮਾਰ ਕਿ ਤੇਰੇ ਅੰਦਰੋਂ ਵੈਰ ਮੁੱਕਿਆ ਹੈ, ਕਿ ਤੇਰੇ ਅੰਦਰੋਂ ਵਿਰੋਧ ਖਤਮ ਹੋ ਗਿਆ ਹੈ, ਕਿ ਤੇਰੇ ਅੰਦਰੋਂ ਗੁੱਸਾ ਖਤਮ ਹੋ ਗਿਆ ਹੈ, ਤੇਰੇ ਅੰਦਰੋਂ ਈਰਖਾ ਖਤਮ ਹੋ ਗਈ ਹੈ, ਤੇਰੇ ਰਾਹ ਤੇ ਕੰਮ ਠੀਕ ਹੋ ਗਏ ਨੇ। ਪ੍ਰਭੂ ਕਹਿੰਦਾ ਯਰਮਾਇਆ ਇਹ ਵਚਨ ਸੁਣਾ ਇਹਨਾਂ ਲੋਕਾਂ ਨੂੰ, ਕਿਉਂਕਿ ਇਹ ਮੈਨੂੰ ਪਾਗਲ ਸਮਝ ਰਹੇ ਨੇ, ਇਹ ਮੈਨੂੰ ਮੂਰਖ ਸਮਝ ਰਹੇ ਨੇ ਕਿ ਮੈਨੂੰ ਕੁਛ ਨੀ ਪਤਾ, ਬਦੀ ਕਰੀ ਜਾਣ, ਗੁਨਾਹ ਕਰੀ ਜਾਣ, ਪਾਪ ਕਰੀ ਜਾਣ ਤੇ ਆਰਾਧਨਾ ਵੀ ਕਰੀ ਜਾਣ, ਏਦਾਂ ਮੈਂ ਪਸੰਦ ਨੀ ਕਰਦਾ। ਕਹਿੰਦਾ ਜੀ ਪਹਿਲਾਂ ਆਪਣੇ ਰਾਹ ਤੇ ਕੰਮ ਠੀਕ ਕਰੋ, ਫਿਰ ਮੈਂ ਤੁਹਾਨੂੰ ਇਸ ਸਥਾਨ ਦੇ ਅੰਦਰ ਵਸਣ ਦਿਆਂਗਾ। ਅੱਗੇ ਪੜ੍ਹੀਏ, ਤੁਸੀਂ ਇਹਨਾਂ ਝੂਠੀਆਂ ਗੱਲਾਂ ਉੱਤੇ ਭਰੋਸਾ ਨਾ ਰੱਖੋ ਕਿ ਇਹ ਯਹੋਵਾ ਦਾ ਭਵਨ ਹੈ, ਇਹ ਯਹੋਵਾ ਦਾ ਭਵਨ ਹੈ, ਇਹ ਯਹੋਵਾ ਦਾ ਭਵਨ ਹੈ। ਧਿਆਨ ਨਾਲ ਸੁਣੋ ਇਸ ਗੱਲ ਨੂੰ, ਫਿਰ ਤੋਂ ਪੜ੍ਹੀਏ ਕੀ ਲਿਖਿਆ ਹੈ। ਤੁਸੀਂ ਇਹਨਾਂ ਝੂਠੀਆਂ ਗੱਲਾਂ ਉੱਤੇ ਕਹਿੰਦਾ ਏ ਸੈਨਾ ਦੇ ਯਹੋਵਾ ਹੀ ਆਖਦਾ ਏ, ਯਹੋਵਾ ਦੀ ਆਵਾਜ਼ ਸੁਣੋ ਕਿ ਇਹ ਯਹੋਵਾ ਦਾ ਵਾਕ ਏ ਕਿ ਤੁਸੀਂ ਜਿਹੜਾ ਇਹਨਾਂ ਝੂਠੀਆਂ ਗੱਲਾਂ ਤੇ ਇਮਾਨ ਰੱਖਦੇ ਜੀ, ਤੇ ਝੂਠੀ ਗੱਲ ਕਿਹੜੀ ਜੀ ਕਿ ਇਹ ਯਹੋਵਾ ਦੀ ਹੈਕਲ ਏ, ਇਹ ਯਹੋਵਾ ਦੀ ਹੈਕਲ ਏ, ਇਹ ਯਹੋਵਾ ਦੀ ਹੈਕਲ ਏ। ਤਿੰਨ ਵਾਰ ਇਹ ਸ਼ਬਦ ਆਇਆ ਜੀ, ਕਹਿੰਦੇ ਇਹ ਗੱਲ ਝੂਠੀ ਤੇ ਵਿਸ਼ਵਾਸ ਰੱਖ ਰਹੇ ਜੀ ਤੁਸੀਂ ਕਿ ਇਹ ਯਹੋਵਾ ਦੀ ਹੈਕਲ ਏ, ਕਿਉਂਕਿ ਅੱਜ ਕਈ ਲੋਕਾਂ ਦਾ ਇਮਾਨ ਸਿਰਫ ਹੈਕਲ ਏ, ਕਈ ਲੋਕਾਂ ਦਾ ਇਮਾਨ ਸਿਰਫ ਚਰਚ ਏ, ਕਈ ਲੋਕਾਂ ਦਾ ਇਮਾਨ ਸਿਰਫ ਉਹ ਜਗ੍ਹਾ ਏ ਜਿੱਥੇ ਬੰਦਗੀ ਹੁੰਦੀ ਏ। ਯਹੋਵਾ ਉੱਥੇ ਹੈਗਾ ਜੀ ਕਿ ਨਹੀਂ ਹੈਗਾ ਇਹ ਉਹਨਾਂ ਨੂੰ ਪਤਾ ਨਹੀਂ ਜੀ। ਕਹਿੰਦਾ ਏ ਤੁਸੀਂ ਇਹ ਝੂਠੀ ਗੱਲ ਤੇ ਵਿਸ਼ਵਾਸ ਕਰ ਰਹੇ ਜੀ, ਤੁਸੀਂ ਇਹ ਝੂਠੀ ਗੱਲ ਤੇ ਯਕੀਨ ਕਰ ਰਹੇ ਜੀ ਕਿ ਇਹ ਯਹੋਵਾ ਦੀ ਹੈਕਲ ਏ। ਮੈਂ ਚਾਹੁੰਦਾ ਇਸ ਆਇਤ ਨੂੰ ਫਿਰ ਤੋਂ, ਤੁਸੀਂ ਇਹਨਾਂ ਝੂਠੀਆਂ ਗੱਲਾਂ ਉੱਤੇ ਭਰੋਸਾ ਨਾ ਕਰੋ ਕਿ ਇਹ ਯਹੋਵਾ ਦਾ ਭਵਨ ਹੈ, ਇਹ ਯਹੋਵਾ ਦਾ ਭਵਨ ਹੈ, ਇਹ ਯਹੋਵਾ ਦਾ ਭਵਨ ਹੈ। ਜੇ ਤੁਸੀਂ ਆਪਣੀਆਂ ਰਾਹਾਂ ਅਤੇ ਆਪਣੇ ਕੰਮਾਂ ਨੂੰ ਪੱਕੀ ਤਰ੍ਹਾਂ ਨਾਲ ਠੀਕ ਕਰੋ, ਕਹਿੰਦਾ ਏ ਜੇ ਤੁਸੀਂ ਆਪਣੇ ਰਾਹਾਂ ਨੂੰ ਤੇ ਆਪਣੇ ਕੰਮਾਂ ਨੂੰ ਪੂਰੀ ਤਰ੍ਹਾਂ ਨਾਲ ਠੀਕ ਕਰੋ, ਫਿਰ ਅਤੇ ਜੇ ਤੁਸੀਂ ਪੱਕੀ ਤਰ੍ਹਾਂ ਨਾਲ ਮਨੁੱਖ ਅਤੇ ਉਸ ਦੇ ਗੁਆਂਢੀ ਵਿੱਚ ਇਨਸਾਫ ਕਰੋ, ਜੇ ਤੁਸੀਂ ਪਰਦੇਸੀ ਯਤੀਮ ਅਤੇ ਵਿਧਵਾ ਨੂੰ ਦੁੱਖ ਨਾ ਦਿਓ ਅਤੇ ਇਸ ਸਥਾਨ ਵਿੱਚ ਬੇਦੋਸ਼ੇ ਦਾ ਲਹੂ ਨਾ ਵਹਾਓ, ਨਾ ਦੂਜੇ ਦੇਵਤਿਆਂ ਦੇ ਪਿੱਛੇ ਆਪਣੇ ਨੁਕਸਾਨ ਲਈ ਜਾਓ, ਤਾਂ ਮੈਂ ਤੁਹਾਨੂੰ ਇਸ ਸਥਾਨ ਵਿੱਚ ਅਤੇ ਇਸ ਦੇਸ਼ ਵਿੱਚ ਜਿਹੜਾ ਮੈਂ ਤੁਹਾਡਿਆਂ ਪੁਰਖਿਆਂ ਨੂੰ ਸਦਾ ਲਈ ਦਿੱਤਾ ਹੈ ਵਸਣ ਦਿਆਂਗਾ। ਵੇਖੋ ਤੁਸੀਂ ਝੂਠੀਆਂ ਗੱਲਾਂ ਉੱਤੇ ਭਰੋਸਾ ਕਰਦੇ ਹੋ ਜਿਨ੍ਹਾਂ ਤੋਂ ਕੁਝ ਲਾਭ ਨਹੀਂ। ਕਹਿੰਦਾ ਤੁਸੀਂ ਵਿਅਰਥ ਗੱਲਾਂ ਉੱਤੇ ਆਸ ਰੱਖੀਏ, ਤੁਸੀਂ ਝੂਠੀ ਗੱਲ ਤੇ ਨੇਚਾ ਕਰਦੇ ਜੀ ਜਦੋਂ ਤੋਂ ਕੋਈ ਵੀ ਲਾਭ ਨਹੀਂ ਹੈ, ਕਿਉਂਕਿ ਸਾਡੀ ਨੇਚਾ ਕਿੱਥੇ ਹੈ? ਇੱਕ ਇਮਾਰਤ ਤੇ। ਸਾਡਾ ਇਮਾਨ ਕਿੱਥੇ ਹੈ? ਇੱਕ ਹੈਕਲ ਦੇ ਉੱਤੇ। ਪਰ ਮੈਂ ਤੁਹਾਨੂੰ ਕਲਾਮ ਚੋਂ ਦੱਸਣਾ ਚਾਹੁੰਦਾ ਹਾਂ, ਵਚਨ ਚ ਲਿਖਿਆ ਇਹ ਹੱਥਾਂ ਦੇ ਬਣਾਏ ਮਹਿਲਾਂ ਚ ਮੈਂ ਨਹੀਂ ਰਹਿੰਦਾ, ਮਨੁੱਖ ਦਾ ਸਰੀਰ ਮੇਰਾ ਮੰਦਿਰ ਹੈ। ਕਹਿੰਦਾ ਤੁਸੀਂ ਝੂਠੀ ਗੱਲ ਤੇ ਨੇਚਾ ਰੱਖੀ ਬੈਠੇ ਹੋ। ਇਹ ਮੈਂ ਆਪਣੇ ਕੋਲੋਂ ਨਹੀਂ ਜੇ ਕਹਿ ਰਿਹਾ, ਕਲਾਮ ਚ ਲਿਖਿਆ ਜੀ। ਤਿੰਨ ਵਾਰ ਪ੍ਰਭੂ ਨੇ ਕਿਹਾ ਤੁਸੀਂ ਝੂਠੀ ਗੱਲ ਤੇ ਨੇਚਾ ਰੱਖੀਏ ਕਿ ਯਹੋਵਾ ਦੀ ਹੈਕਲ ਏ। ਕਹਿੰਦਾ ਜੇ ਮੇਰੀ ਹੈਕਲ ਹੁੰਦੀ ਤੇ ਤੁਹਾਡੇ ਰਾਹ ਤੇ ਕੰਮ ਠੀਕ ਹੁੰਦੇ। ਕਹਿੰਦਾ ਜੇ ਤੇ ਇਸ ਜਗ੍ਹਾ ਤੇ ਵਸਣਾ ਚਾਹੁੰਦੇ ਜੇ ਤੇ ਆਪਣੀ ਰਾਹ ਤੇ ਕੰਮ ਠੀਕ ਕਰੋ। ਅੱਗੇ ਪੜ੍ਹੀਏ ਕੀ ਲਿਖਿਆ ਹੈ। ਕੀ ਤੁਸੀਂ ਚੋਰੀ ਕਰੋਗੇ, ਖੂਨ ਕਰੋਗੇ, ਵਿਭਚਾਰ ਕਰੋਗੇ, ਝੂਠੀ ਸਹੁੰ ਖਾਓਗੇ, ਬਲਾ ਲਈ ਧੂਪ ਤਖਾਓਗੇ ਅਤੇ ਦੂਜੇ ਦੇਵਤਿਆਂ ਦੇ ਪਿੱਛੇ ਜਾਓਗੇ ਜਿਨ੍ਹਾਂ ਨੂੰ ਤੁਸੀਂ ਨਹੀਂ ਜਾਣਦੇ? ਤਦ ਤੁਸੀਂ ਆਓਗੇ ਅਤੇ ਮੇਰੇ ਸਨਮੁਖ ਇਸ ਭਵਨ ਵਿੱਚ ਖਲੋਵੋਗੇ ਜਿਹੜਾ ਮੇਰੇ ਨਾਮ ਦਾ ਅਖਵਾਉਂਦਾ ਹੈ ਅਤੇ ਆਖੋਗੇ ਤੁਸੀਂ ਅਸੀਂ ਛੁਟਕਾਰਾ ਪਾਇਆ ਹੈ। ਭਾਈ ਇਹ ਸਾਰੇ ਘਿਨਾਉਣੇ ਕੰਮ ਤੁਸੀਂ ਕਰਦੇ ਜਾਓ, ਕੀ ਇਹ ਘਰ ਜਿਹੜਾ ਮੇਰੇ ਨਾਮ ਦਾ ਅਖਵਾਉਂਦਾ ਹੈ ਤੁਹਾਡੀ ਨਿਗਾਹ ਵਿੱਚ ਧਾਰਮੀਆਂ ਦੀ ਗੁਫਾ ਬਣ ਗਿਆ ਹੈ? ਇਹ ਯਰਮਾਇਆ ਯਹੂਦਾ ਦੇ ਲੋਕਾਂ ਨੂੰ ਕਲਾਮ ਸੁਣਾ ਰਿਹਾ ਹੈ, ਕਿਉਂਕਿ ਉਹਨਾਂ ਦੀ ਦਿਸ਼ਾ ਹੀ ਇੱਦਾਂ ਦੀ ਹੋ ਗਈ ਹੈ, ਉਹਨਾਂ ਦਾ ਚਾਲ ਚੱਲਣ ਇੱਦਾਂ ਦਾ ਹੋ ਗਿਆ ਹੈ। ਪ੍ਰਭੂ ਕਹਿੰਦਾ ਏ ਤੁਸੀਂ ਮੈਨੂੰ ਤਿਆਗ ਕੇ
सारे काम करी चलो, चोरी करो, विभचार करो, ठगियां मारो, झूठे काम करो, गलत निगाह रखो, होरना देवतियां दे पिछे चलो, ते कहो साडा छुटकारा हो गया है। इदा कदी नहीं जो होएगा, कहिंदा इदा नहीं हो सकदा। अज भी इयो हाल है, काम सारे पुठे करन दे आ, ते मुंह कहिंदा आई एम सुपर ब्लेस्ड, मैं बहुत बरकत वाला हूं। क्यों पखंड कर रहे हैं खुदा दे नाल, क्यों वखावा कर रहे हैं, कि वो जानता नहीं तुहानू। एक इंसान दे सामने असीं किन्ने सच्चे बन के जा रहे हैं, तुहानू पता हैकल दे अंदर चाहे चर्च दे अंदर कोई इंसान गाल नहीं करदा, चर्च दे अंदर कोई गलत काम नहीं करदा, चाहे चर्च अंदर कोई झगड़ा नहीं करता। उसका कारण उत्थे लोग डरते हैं, तो सोचते हैं कि इत्थे खुदा की हजूरी है। ये मैं तुहानू दसा जिहड़ा भुलेखा है, उत्थे तुहानू खुदा का डर नहीं है, उत्थे तुहानू एक पास्टर का चाहे पादरी का डर है, भी वह सानू वेखेगा तो की कहेगा, कहीं गालां कढ दे, इत्थे विश्वासी सानू वेखणगे अहीं गालां कढ दे। जे तुहानू खुदा की हजूरी का डर होवे तो वह हजूरी कल्ली चर्च च नहीं है, वह हनेरे च भी तकदी है, वह हजूरी हर जगह तुहानू तकदी है। कई लोग कहिंदे चर्च च गाल नहीं कढ़नी, यह रब की हजूरी है, तो घर च जो दुआ करते उत्थे किहदी हजूरी आउंदी है, चाहे जो तुसीं गलत काम करदे जे हनेरे च तकदे जे कलाम च लिखिया उहदी निगाह तकदी रहिंदी है, उहदी अख वेखदी रहिंदी है, भले नूं वी ते बुरे नूं वी। किन्ना पखंड असीं खुदा दे नाल कर रहे हां। जे अज ये कलाम तुसी ध्यान नाल सुन लोगे, हो सकदा तुहाडा रिश्ता जिहड़ा टुटिया पिया है वह जुड़ जाए खुदा दे नाल, क्योंकि बड़ा दयावान खुदा है। कहिंदा क्यों व्यर्थ दीआं गल्लां ते आस रख के बैठे, अपना जीवन सही करो, फिर यहोवा तुहानू एक स्थान देगा, फिर तुहानू पापर नहीं वेलने पैने, खुदा इदां कर दे उदां कर दे, इधर इधर नूं बंदगी ते चल जाइए, उधर नूं चल जाइए, मसला हल हो जाएगा। तुसीं जीवन सही करो, घर च ही बैग लो, फिर जोर नहीं लाना पैना कि पास्टर का हाथ सिर ते आ जाए तो मसला हल हो जाएगा, तुहाडे जीवन के आधार ते सेना दा यहोवा तुहानू वधाएगा। दाऊद भेडा बकरियां चारदा है पर उहदी हजूरी च रहिंदा है, उहनू किसे कोलो दुआ नहीं जे करवाउणी पई कि मैनू हुण आ भेडा बकरियां तों छुटकारा मिल जाए, चाहे मैनू राज मिले। लिखिया जिहड़ी गल उहने कदी नहीं सोची सेना दे यहोवा ने उह करके विखाया, प्रभु करेगा, उह बहुत कुछ कर सकदा जे तुसीं दी हजूरी च सही चलो ते, क्योंकि इहनां दा ईमान के झूठी गल ते नहीं, इन्हों का ईमान सेना दे यहोवा ते जो सच्चा ते सच्चियां दा खुदा है। पर अज दुख की गल ये आ, यहूदा दे लोकां वर्गा साडा भी हाल हो गया है, ये झूठियां गल्लां ते ईमान रखते ने, कलाम सुना रहा है, क्योंकि इस तो पहला खुदा ने इसराइल छड़िया है, कुछ हिस्सा इसराइल का छड़ दिता है। यर्मिया 4 अध्याय दे विच लिखिया है, एली दे समय दे वेले उहदे बच्चियां ने गुनाह कीते, यहोवा दा ऐ तां संदूक खोया गया, एली दी नूं एक पुत्र नूं जन्म दे रही है उस वेले, तो उन्हें अपने पुत्र का नाम ही यह रख दिता कि यहोवा इसराइल नूं छड़ गया है। उस वेले प्रभु ने इसराइल छड़ के यहूदा ते कृपा कीती है, पर हुण यहूदा दे भी काम कुछ चंगे नहीं है, क्योंकि एली दे बच्चियां नूं भी यहोवा दी हजूरी का कोई आदर नहीं है, इन्हां नूं भी कोई आदर नहीं है। की करदे ने अगे पढ़िए, 7 अध्याय च वेखो, यह मैं भी वेख्या है, यहोवा दा वाक है, पर हुण तुसी उस स्थान नूं जाओ जिहड़ा सिलो विच है, जिथे मैं पहला अपने नाम नूं वसाया सी। ओह गल कर रहा जदों यहोवा इजराइल नाल मुहब्बत करदा है, जिथे मिलाप दा स्थान है, जिथे मिलाप दा तंबू सीगा, कहिंदा उत्थे पहला मैं अपने नाम नूं वसाया सी, पर उन्होंने काम चंगे नहीं किए, उन्होंने छड्ड दिता, अपने क्यों कढ दिता,
ਕਹਿੰਦਾ ਪਰ ਹੁਣ ਤੁਹਾਡਾ ਵੀ ਹਾਲ ਉਦਾਂ ਦਾ ਹੋ ਗਿਆ। ਅੱਗੇ ਅਤੇ ਵੇਖੋ ਕਿ ਮੈਂ ਆਪਣੀ ਪਰਜਾ ਇਸਰਾਇਲ ਦੀ ਬੁਰੀਾਈ ਦੇ ਬਦਲੇ ਕੀ ਕੀਤਾ, ਹੁਣ ਇਸ ਲਈ ਕਿ ਤੁਸੀਂ ਇਹ ਸਾਰੇ ਕੰਮ ਕੀਤੇ, ਯਹੋਵਾ ਦਾ ਵਾਕ ਹੈ, ਅਤੇ ਜਦ ਮੈਂ ਤੁਹਾਡੇ ਨਾਲ ਮੂੰਹ ਹਨੇਰੇ ਬੋਲਦਾ ਰਿਹਾ ਤੁਸੀਂ ਮੇਰੀ ਗੱਲ ਨਾ ਸੁਣੀ, ਅਤੇ ਜਦ ਮੈਂ ਤੁਹਾਨੂੰ ਸੱਦਿਆ ਤੁਸੀਂ ਉੱਤਰ ਨਾ ਦਿੱਤਾ, ਤਦ ਮੈਂ ਇਸ ਘਰ ਨਾਲ ਜਿਹੜਾ ਮੇਰੇ ਨਾਮ ਦਾ ਅਖਵਾਉਂਦਾ ਹੈ ਇਹਦੇ ਉੱਤੇ ਤੁਹਾਡਾ ਭਰੋਸਾ ਹੈ ਜਿਹੜਾ ਮੈਂ ਤੁਹਾਨੂੰ ਅਤੇ ਤੁਹਾਡੇ ਪੁਰਖਿਆਂ ਨੂੰ ਦਿੱਤਾ ਉਹ ਕਰਾਂਗਾ ਜੋ ਮੈਂ ਸ਼ਿਲੋਹ ਵਿੱਚ ਕੀਤਾ। ਕਹਿੰਦਾ ਮੈਂ ਤੁਹਾਡੇ ਨਾਲ ਬੋਲਿਆ ਪਰ ਤੁਸੀਂ ਮੇਰੀ ਨਹੀਂ ਸੁਣੀ, ਮੈਂ ਤੁਹਾਡੇ ਨਾਲ ਗੱਲ ਕੀਤੀ ਪਰ ਤੁਸੀਂ ਅਨ ਆਗਿਆਕਾਰੀ ਕੀਤੀ, ਤੁਸੀਂ ਉਸ ਚੀਜ਼ ਤੇ ਧਿਆਨ ਨਹੀਂ ਲਾਇਆ। 14 ਵਚਨ ਫਿਰ ਤੋਂ ਪੜ੍ਹੀਏ ਕੀ ਲਿਖਿਆ, ਧਿਆਨ ਨਾਲ ਸੁਣਿਓ। ਤਦ ਮੈਂ ਇਸ ਘਰ ਨਾਲ ਜਿਹੜਾ ਮੇਰੇ ਨਾਮ ਦਾ ਅਖਵਾਉਂਦਾ ਹੈ, ਕਹਿੰਦਾ ਤਦ ਮੈਂ ਇਸ ਘਰ ਨਾਲ ਜੋ ਮੇਰੇ ਨਾਮ ਦਾ ਅਖਵਾਉਂਦਾ ਹੈ ਜਿਹਦੇ ਉੱਤੇ ਤੁਹਾਡਾ ਭਰੋਸਾ ਹੈ, ਜਿਹਦੇ ਉੱਤੇ ਤੁਹਾਡੀ ਨੇਚਾ ਹੈ, ਜਿਹੜਾ ਮੈਂ ਤੁਹਾਨੂੰ ਅਤੇ ਤੁਹਾਡੇ ਪੁਰਖਿਆਂ ਨੂੰ ਦਿੱਤਾ ਉਹ ਕਰਾਂਗਾ ਜੋ ਮੈਂ ਸ਼ਿਲੋਹ ਵਿੱਚ ਕੀਤਾ, ਮੈਂ ਤੁਹਾਨੂੰ ਆਪਣੇ ਅੱਗੋਂ ਕੱਢ ਦਿਆਂਗਾ ਜਿਵੇਂ ਮੈਂ ਤੁਹਾਡੇ ਸਾਰੇ ਭਰਾਵਾਂ ਨੂੰ ਇਫਰਾਇਮ ਦੀ ਸਾਰੀ ਅੰਸ਼ ਨੂੰ ਕੱਢ ਦਿੱਤਾ। ਤੂੰ ਇਸ ਪਰਜਾ ਲਈ ਪ੍ਰਾਰਥਨਾ ਨਾ ਕਰੀ। ਕੀ ਪੜਿਆ ਅਸੀਂ 15 ਵਚਨ ਚ, ਕਹਿੰਦਾ ਮੈਂ ਹੁਣ ਤੁਹਾਡੇ ਨਾਲ ਵੀ ਉਹੀ ਹੋ ਕਰਾਂਗਾ ਜੋ ਇਸਰਾਇਲ ਦੇ ਨਾਲ ਕੀਤਾ ਸੀ ਸ਼ਿਲੋਹ ਦੇ ਵਿੱਚ, ਕਿਉਂਕਿ ਉੱਥੇ ਉਹਨਾਂ ਮੇਰੀ ਨਹੀਂ ਸੁਣੀ, ਉੱਥੇ ਏਲੀ ਦੇ ਬੱਚਿਆਂ ਨੇ ਹਜ਼ੂਰੀ ਦਾ ਆਦਰ ਨਹੀਂ ਕੀਤਾ, ਉੱਥੇ ਇਸਰਾਇਲ ਨੇ ਮੇਰਾ ਆਦਰ ਨਹੀਂ ਕੀਤਾ ਤੇ ਮੈਂ ਛੱਡ ਦਿੱਤਾ। ਤੇ ਕਹਿੰਦਾ ਯਹੂਦਾ ਅੱਜ ਤੂੰ ਵੀ ਸੁਣ ਲੈ, ਇਹਨਾਂ ਕੰਮਾਂ ਕਰਕੇ ਹੁਣ ਮੈਂ ਤੇਰੇ ਨਾਲ ਵੀ ਉਹੀ ਹੋ ਕਰਾਂਗਾ, ਮੈਂ ਇਸ ਭਵਨ ਨਾਲ ਜੋ ਮੇਰੇ ਨਾਮ ਦਾ ਖਵਾਉਂਦਾ ਏ, ਜਿਹਦੇ ਤੇ ਤੁਹਾਡੀ ਨੇਚਾ ਏ, ਜਿਹਦੇ ਤੇ ਤੁਹਾਡਾ ਭਰੋਸਾ ਏ, ਜਿਹਦੇ ਤੇ ਤੁਹਾਡਾ ਇਮਾਨ ਏ, ਕਹਿੰਦਾ ਉਹੀ ਉਹ ਹਾਲ ਕਰਾਂਗਾ ਜੋ ਮੈਂ ਤੁਹਾਡੇ ਪੁਰਖਿਆਂ ਨਾਲ ਕੀਤਾ, ਚਾਹੇ ਮੈਂ ਜਿਹੜਾ ਇਸਰਾਇਲ ਦੇ ਨਾਲ ਕੀਤਾ ਸ਼ਿਲੋਹ ਦੇ ਵਿੱਚ ਤੁਹਾਡੇ ਭਰਾਵਾਂ ਨੂੰ ਕੱਢਿਆ, ਹੁਣ ਤੁਹਾਨੂੰ ਵੀ ਕੱਢਾਂਗਾ। ਯਹੋਵਾ ਹਰ ਸਮੇਂ ਪਿਆਰ ਦੇ ਮੂਡ ਚ ਨਹੀਂ ਜੀ ਰਹਿੰਦਾ, ਉਹ ਕਿਸੇ ਹੱਦ ਤੱਕ ਤੁਹਾਡੀ ਵੇਟ ਕਰਦਾ ਏ ਕਿ ਹੁਣ ਤੋਬਾ ਕਰਨਗੇ, ਹੁਣ ਮੋੜ ਆਉਣਗੇ, ਹੁਣ ਮੋੜ ਆਉਣਗੇ। ਪਰ ਤੁਹਾਨੂੰ ਪਤਾ ਜਦੋਂ ਤੁਸੀਂ ਕਲਾਮ ਦੀ ਹੱਦ ਪਾਰ ਕਰ ਦਿੰਦੇ ਹੋ, ਤੁਸੀਂ ਕਲਾਮ ਦੀ ਹੱਦ ਨੂੰ ਪਿੱਛੇ ਛੱਡ ਦਿੰਦੇ ਜੀ, ਉਦੋਂ ਯਹੋਵਾ ਇਸ ਸਰੂਪ ਚ ਆ ਜਾਂਦਾ ਹੈ, ਉਹ ਛੱਡ ਜਾਂਦਾ ਹੈ ਬੰਦੇ ਨੂੰ। ਤੇ ਤੁਹਾਨੂੰ ਪਤਾ ਯਹੋਵਾ ਜਦੋਂ ਛੱਡਦਾ ਜੀ ਉਦੋਂ ਕਰਦਾ ਕੀ ਹੈ? ਕਈ ਲੋਕੀ ਕਹਿੰਦੇ ਕੋਈ ਨੀ, ਕਰਦੇ ਗੁਨਾਹ ਤੇ ਕਰਨ ਤੋਂ ਕਰੋ, ਤੁਸੀਂ ਉਹਨਾਂ ਲਈ ਦੁਆ ਕਰੋ ਪ੍ਰਭੂ ਉਹਨਾਂ ਨੂੰ ਬਦਲੇ, ਤੁਸੀਂ ਦੁਆ ਕਰੋ ਪ੍ਰਭੂ ਉਹਨਾਂ ਨੂੰ ਬਦਲੇ, ਦੁਆ ਕਰੋ ਪ੍ਰਭੂ ਉਹਨਾਂ ਨੂੰ ਬਦਲੇ। ਤੁਹਾਨੂੰ ਪਤਾ ਜਦੋਂ ਤੁਸੀਂ ਕਲਾਮ ਦੀ ਹੱਦ ਨੂੰ ਹੱਦ ਨਹੀਂ ਸਮਝਦੇ, ਜਦੋਂ ਬਾਰ ਬਾਰ ਯਹੋਵਾ ਨੂੰ ਅਣਸੁਣਿਆ ਕਰਦੇ ਜੀ, 16 ਵਚਨ ਚ ਵੇਖੋ ਕੀ ਲਿਖਿਆ ਏ, ਤੂੰ ਇਸ ਪਰਜਾ ਲਈ ਪ੍ਰਾਰਥਨਾ ਨਾ ਕਰੀ। ਯਹੋਵਾ ਆਪਣੇ ਸੱਚੇ ਦਾਸਾਂ ਨੂੰ ਦੁਆ ਕਰਨ ਲਈ ਮਨਾ ਕਰ ਦਿੰਦਾ ਜੀ, ਕਹਿੰਦਾ ਯਰਮਾਇਆ ਹੁਣ ਤੂੰ ਇਸ ਪਰਜਾ ਲਈ ਦੁਆ ਨਾ ਕਰੀ, ਕਿਉਂਕਿ ਇਹਨਾਂ ਕਲਾਮ ਦੀ ਹੱਦ ਪਾਰ ਕਰ ਦਿੱਤੀ। ਅੱਗੇ ਨਾ ਉਹਨਾਂ ਲਈ ਆਪਣੀ ਆਵਾਜ਼ ਚੁੱਕੀ, ਨਾ ਪ੍ਰਾਰਥਨਾ ਕਰੀ, ਨਾ ਮੇਰੇ ਕੋਲ ਅਰਦਾਸ ਕਰੀ, ਮੈਂ ਤੇਰੀ ਨਹੀਂ ਸੁਣਾਂਗਾ। ਇਹ ਹਾਲ ਹੋ ਜਾਂਦਾ ਜੇ ਬਾਅਦ ਚ ਜਦੋਂ ਬੰਦਾ ਯਹੋਵਾ ਦੀ ਸੁਣਦਾ ਨਹੀਂ। ਅੱਜ ਯਹੂਦਾ ਦੀ ਗੱਲ ਨਹੀਂ ਹੈ, ਅੱਜ ਮੇਰੀ ਤੇ ਤੁਹਾਡੀ ਗੱਲ ਹੈ, ਕਿਉਂਕਿ ਸਾਡਾ ਵੀ ਹਾਲ ਇਦਾਂ ਦਾ ਹੀ ਹੈ। ਬੰਦਗੀ ਤੇ ਡੇਲੀ ਜਾਂਦੇ ਹਾਂ, ਇਬਾਦਤ ਤੇ ਰੋਜ਼ ਜਾਂਦੇ ਹਾਂ, ਸਵਖ ਤੇ ਸਪੀਕਰ ਤੇ ਰੱਬ ਦੇ ਗੀਤ ਲਾਉਂਦੇ ਹਾਂ, ਰਾਤ ਨੂੰ ਵੀ ਦੁਆ ਕਰਕੇ ਸੌਂਦੇ ਹਾਂ, ਪਰ ਹਲੇ ਤੱਕ ਰਾਹ ਤੇ ਕੰਮ ਠੀਕ ਨਹੀਂ ਹੈ। ਤੇ ਜਦੋਂ ਤੁਸੀਂ ਬਾਰ ਬਾਰ ਯਹੋਵਾ ਨੂੰ ਨਿਰਾਸ਼ ਕਰਦੇ ਜੀ ਨਾ, ਫਿਰ ਯਹੋਵਾ ਆਪਣੇ ਦਾਸਾਂ ਨੂੰ ਮਨਾ ਕਰਦਾ ਜੇ ਦੁਆ ਕਰਨ ਤੋਂ, ਵੀ ਇਹਨਾਂ ਲਈ ਹੁਣ ਦੁਆ ਨਾ ਕਰਿਓ। ਤੇ ਸਭ ਤੋਂ ਵੱਡੇ ਦੁੱਖ ਦੀ ਗੱਲ ਜੀ ਸਾਡੇ ਲਈ ਕਿ ਜਦੋਂ ਤੁਹਾਡੇ ਆਗੂ ਨੂੰ ਮਨਾ ਕਰ ਦਿੱਤਾ ਜਾਵੇ ਕਿ ਇਹਦੇ ਲਈ ਦੁਆ ਨਹੀਂ ਕਰਨੀ, ਫਿਰ ਕਿੱਧਰ ਨੂੰ ਜਾਓਗੇ? ਪਰ ਅੱਜ ਤੇ ਕਈ ਆਗੂਆਂ ਨੂੰ ਵੀ ਨਹੀਂ ਪਤਾ ਵੀ ਅਸੀਂ ਕਰਨੀ ਹੈ ਕਿ ਨਹੀਂ ਕਰਨੀ, ਕਿਉਂਕਿ ਯਹੋਵਾ ਦੇ ਸੱਚੇ ਨਬੀਆਂ ਨਾਲ ਯਹੋਵਾ ਐਵੇਂ ਗੱਲਾਂ ਕਰਦਾ ਜੀ। ਅੱਜ ਤੇ ਬਸ ਜਿਹੜਾ ਉਹਨਾਂ ਇਹਦੇ ਅਸ਼ੀਸ਼ ਦੇ ਦੇਣੀ ਜੀ। ਤੁਹਾਨੂੰ ਪਤਾ ਯਰਮੀਆ 23 ਦੇ ਵਿੱਚ ਕੀ ਲਿਖਿਆ, ਕਹਿੰਦਾ ਤੁਸੀਂ ਉਹਨਾਂ ਨੂੰ ਵੀ
बरकत दिंदे जिहड़े लोग मेरा निरादर करदे ने, क्योंकि यहोवा दे सुभाअ दा सानू पता नहीं, उहदे पहलू दा सानू पता नहीं जी उह कितना गल करदा जी। इत्थे यर्मिया नूं खुदा कहिंदा इह इहनां लई दुआ ना करी, बहुत वेट कर लिए मैं इहनां लई, हुण मैं इहनां नूं छड्डण ते आ त्यागण ते आ। ता प्रभु ने इजराइल छड्ड के पराइयां कौमां दे उत्ते कृपा कीती है, पराइयां कौमां दे दया कीती है। एक वचन पढ़िए रोमिया, उहदा 11 अध्याय, उहदा 13 वचन। मैं गैर कौम वालिया नाल बोलदा हां, यर्मिया यहूदा नाल बोल रहा है, पौलुस साडे नाल बोल रहा है, कहिंदा मैं गैर कौम वालिया नाल बोलदा हां, अते मैं जो पराइयां कौमां दा रसूल हां, कहिंदा मैं पराइयां कौमां दा रसूल हां, मैं अपनी सेवा दी वडियाई करदा हां, जो मैं किवें अपनी कौम नूं अणखी बणावां अते उहनां विचों कईआं नूं बचावां, क्योंकि जे उहनां दा रद्दना संसार दा मेल मिलाप होया ता उन्हां दा कबूल कीता जाना मुर्दियां विचों जी उठन तो बिना होर की होवेगा। पौलुस कहिंदा है जी यहोवा ने इजराइल छड्डिया है ते जी ओह त्यागे गए ने ते साडा मिलाप होया है ते जितन ओह फिर कबूल कर लैणगे ते फिर ते मुर्दियां तो जी उठन दे बराबर है। इस साडे ते दया होई जे इजराइल त्यागिया गया, पर जी असी भी काम ना चंगे कीते ना तुहानू पता हुण समा की जे, हुण यहोवा पराइयां कौमां नूं छड्डण ते जी। क्यों? क्योंकि इजराइल ने हजूरी दा आदर नहीं कीता ते प्रभु ने उहनां नूं छड्डिया, यहूदा ने आदर नहीं कीता प्रभु ने उहनां नूं छड्डिया, ते हुण कहानी मेरी ते तुहाडी है। जे असी भी आदर नहीं करांगे ते सानू भी छड्ड देगा। की लिखिया है 17 वचन वेखो, पर जे टहनियां विचों कुछ टहनियां तोड़ियां गईयां अते तू जो जंगली जैतून सी उन्हां दी थां प्यौंद कीता गया अते जैतून दी जड़ दे रस दा सांझी होया है तां उन्हां टहनियां उत्ते घमंड ना कर अते भावें तू घमंड करें तां वी तू जड़ नूं नहीं संभालदा पर जड़ तैनूं संभालदी है। हालेलुया हालेलुया। अज कई लोगों का कहना जे हुण इजराइल है नहीं जो हुण असी इजराइली हैं, ये गलत फहमी च ना रहो कि तुसी इजराइली जे, उन्हां दा स्थान कुछ हो रहे साडा कुछ हो रहे। कहिंदा तुसी जंगली जतून सी, तुसी रस दे साझी होए जे, असली नहीं जे बने। कहिंदा ही मैं प्यौंद चाढ़ी है तुहानूं, जिद्दां लोहे दे उत्ते सोने की झाल मार दिए तो वी सोना लगन लग पैंदा है, रंग दे नाल ही इह वी सोणा है। कहिंदा इसे तरह तुसी जी, कहिंदा ओह असली जतून है, तुसी जंगली बूटी सी, यहोवा ने तुहानूं उहदा साझी बनाया जे रस दा। पढ़िए 17 वचन फिर, पर जे टहणियां विचों कुछ टहणियां तोड़ियां गईयां अते तू जंगली जतून सी ਉਹਨਾਂ ਦੀ ਥਾਂ ਪਿਉਂਦ ਕੀਤਾ ਗਿਆ ਅਤੇ ਜੈਤੂਨ ਦੀ ਜੜ ਦੇ ਰਸ ਦਾ ਸਾਂਝੀ ਹੋਇਆ ਹੈ। ਕਹਿੰਦਾ ਤੂੰ ਪਿਉਂਦ ਚੜ ਕੇ ਰਸ ਦਾ ਸਾਂਝੀ ਹੋਇਆ ਹੈ। ਯਹੋਵਾ ਨੇ ਇਜ਼ਰਾਇਲ ਛੱਡਿਆ, ਯਹੂਦਾ ਛੱਡਿਆ ਜੀ ਤੇ ਸਾਨੂੰ ਵਿੱਚ ਸਾਂਟ ਦਿੱਤਾ ਜੀ ਕਿ ਅਸੀਂ ਵੀ ਯਹੋਵਾ ਦੀ ਕਿਰਪਾ ਦੇ ਸਾਂਝੀ ਹੋ ਜਾਈਏ ਤੇ ਕਹਿੰਦਾ ਆਪਣੀਆਂ ਟਾਹਣੀਆਂ ਤੇ ਘਮੰਡ ਨਾ ਕਰ क्योंकि तू जड़ नूं नहीं संभालिया, तू दरख्त नहीं संभालिया, सगो दरख्त ने तेनू संभालिया है, जड़ ने तेनू संभालिया, तू ते टाणियां है। अजे भुलेखा कर दो कि असीं वी इजराइली हैं, असीं प्यौंद चाड़े गए लोग हैं, साडे ते किरपा हुई है ते कोशिश करिए कि उस किरपा दे विच बने रहिए, किते इदां ना होवे कि जिद्दां जिद्दां यहोवा ने उह छड्डे किते सानू भी छड्ड दे। अगे लिखिआ है 20 वचन, अच्छा ਉਹ ਤਾਂ ਅਵਿਸ਼ਵਾਸ ਦੇ ਕਾਰਨ ਤੋਰੀਆਂ ਗਈਆਂ ਪਰ ਤੂੰ ਵਿਸ਼ਵਾਸ ਹੀ ਦੇ ਨਾਲ ਖਲੋਤਾ ਹੈ ਹਾਂ ਇਸ ਲਈ ਅਭਿਮਾਨ ਨਾ ਕਰ ਸਗੋਂ ਡਰ ਕਿਉਂਕਿ ਜਦੋਂ ਪਰਮੇਸ਼ਵਰ ਨੇ ਅਸਲੀ ਟਹਿਣੀਆਂ ਨੂੰ ਨਾ ਛੱਡਿਆ ਤਾਂ ਤੂੰ ਤੈਨੂੰ
भी ना छेगा बोलो हैलेलुया हैलेलुया जिदा जिदा यहोवा उन्होंने छड़ के गया है कहिंदा तू भी घमंड ना कर ਕਹਾਣੀਆਂ ਦੇ ਉੱਤੇ ਕਹਿੰਦਾ ਜੀ ਉਹ ਅਸਲੀਆਂ ਨੂੰ ਛੱਡ ਸਕਦਾ ਏ ਤੂੰ ਤੇ ਹੈ ਨਕਲੀ ਏ ਤੇ ਜੇ ਤੂੰ ਵੀ ਨਹੀਂ ਆਦਰ ਕਰੇਗਾ ਤੇ ਫਿਰ ਤੈਨੂੰ ਵੀ ਛੱਡ ਦੇਗਾ ਸਾਨੂੰ ਵੀ ਤਿਆਗ ਦੇਗਾ ਖੁਦਾ ਜੇ ਅਸੀਂ ਉਹਦੀ ਹਜ਼ੂਰੀ ਦਾ ਆਦਰ ਨਾ ਕਰੀਏ ਤੇ ਜਿੱਦਾਂ ਯਹੂਦਾ ਨੂੰ ਪ੍ਰਭੂ ਨੇ ਕਿਹਾ ਨਾ ਤੇਰੇ ਕੰਮ ਤੇ ਰਾਹ ਠੀਕ ਨਹੀਂ ਏ ਤੇ ਕਹਿੰਦਾ ਇਹਨਾਂ ਨੂੰ ਕਹਿ ਦੇ ਕਿ ਜਿੱਦਾਂ ਮੈਂ ਸ਼ਿਲੋਹ ਦੇ ਵਿੱਚ ਇਸਰਾਇਲ ਨਾਲ ਕੀਤਾ ਤੁਹਾਡੇ ਨਾਲ ਵੀ ਕਰਾਂਗਾ ਹੁਣ ਪ੍ਰਭੂ ਮੇਰੇ ਨਾਲ ਤੇ ਤੁਹਾਡੇ ਨਾਲ ਇਹ ਗੱਲ ਕਰ ਰਿਹਾ ਏ ਕਿ ਜੇ ਤੁਸੀਂ ਵੀ ਮੇਰਾ ਆਦਰ ਨਾ ਕੀਤਾ ਜਿੱਦਾਂ ਮੈਂ ਅਸਲੀਆਂ ਨਾਲ ਕੀਤਾ ਤੇ ਫਿਰ ਤੁਹਾਡੇ ਨਾਲ ਵੀ ਕਰਾਂਗਾ ਵੇਖ ਲਓ ਕਿ ਅੱਜ ਅਸੀਂ ਖਲੋਤੇ ਕਿੱਥੇ ਆ ਆਪਣੀ ਰਾਵਾਂ ਤੇ ਕੰਮਾਂ ਵੱਲ ਧਿਆਨ ਦਿਓ ਤੁਹਾਨੂੰ ਪਤਾ ਅੱਜ ਲੋਕ ਸਭਾਵਾਂ ਦੇ ਵਿੱਚ ਸੰਮੇਲਨਾਂ ਦੇ ਵਿੱਚ ਜਾਂ ਮੀਟਿੰਗਾਂ ਦੇ ਵਿੱਚ ਚਰਚ ਦੇ ਵਿੱਚ ਯਹੋਵਾ ਦਾ ਰਾਹ ਲੱਭਣ ਲਈ ਨਹੀਂ ਜਾਂਦੇ ਯਹੋਵਾ ਦਾ ਮਾਰਗ ਲੱਭਣ ਲਈ ਨਹੀਂ ਜਾਂਦੇ ਉੱਥੇ ਜਾਂਦੇ ਜੀ ਬਰਕਤ ਲੱਭ ਜੇ ਨੌਕਰੀ ਲੱਭ ਜੇ ਘਰ ਲੱਭ ਜੇ ਯਹੋਵਾ ਦਾ ਰਾਹ ਨਹੀਂ ਜੇ ਦਿਸਦਾ ਉਹਨਾਂ ਨੂੰ ਉੱਥੇ ਕਿਉਂਕਿ ਯਹੋਵਾ ਦਾ ਰਾਹ ਬਹੁਤ ਤੰਗ ਹੈ ਉਹ ਮਾਰਗ ਬੜਾ ਸਕੜਾ ਹੈ ਉਹਦੇ ਵਿੱਚ ਤੁਸੀਂ ਆਪਣੀ ਮਰਜ਼ੀ ਨਾਲ ਨਹੀਂ ਚੱਲ ਸਕਦੇ ਇੱਥੇ ਤੇ ਸਾਰਾ ਕੁਝ ਆਪਣੀ ਮਰਜ਼ੀ ਨਾਲ ਹੋ ਰਿਹਾ ਜੀ ਬਰਕਤ ਵੀ ਆਪਣੀ ਮਰਜ਼ੀ ਨਾਲ ਲੈ ਰਹੇ ਹਾਂ ਪ੍ਰਭੂ ਆਹੀ ਚਾਹੀਦਾ ਕਦੀ ਪੁੱਛਿਆ ਯਹੋਵਾ ਤੇਰੀ ਇੱਛਾ ਹੈਗੀ ਹੈ ਕਦੀ ਰੋਜ਼ਾ ਰੱਖ ਕੇ ਇਹ ਦੁਆ ਕੀਤੀ ਪ੍ਰਭੂ ਮੈਂ ਅੱਜ ਤੈਨੂੰ ਖੋਜਣਾ ਚਾਹੁੰਦਾ ਮੈਂ ਤੇਰਾ ਖੋਜੀ ਬਣਨਾ ਚਾਹੁੰਦਾ ਪ੍ਰਭੂ ਮੈਂ ਤੈਨੂੰ ਲੱਭਣਾ ਚਾਹੁੰਦਾ ਅਸੀਂ ਅੱਜ ਰਾਹ ਭੁੱਲ ਗਏ ਯਹੋਵਾ ਦਾ ਅਸੀਂ ਅੱਜ ਲੱਭਣ ਜਾਂਦੇ ਹਾਂ ਸਿਰਫ ਕੰਮ ਕਿ ਸਾਡੇ ਲਈ ਦੁਆ ਹੋ ਜਾਣੀ ਜੀ ਤੇ ਸਾਡਾ ਕੰਮ ਹੋ ਜਾਣਾ ਜੀ ਇਹ ਗੱਲ ਕਹਿਣ ਤੋਂ ਮੈਂ ਡਰਦਾ ਨਹੀਂ ਜੀ ਤੇ ਨਾ ਸੰਗਦਾ ਜੀ ਕਿਉਂਕਿ ਸੱਚਾਈ ਜੀ ਅੱਜ 80% ਤੋਂ ਜ਼ਿਆਦਾ ਲੋਕ ਚਰਚਾ ਚ ਕੰਮ ਲੱਭਣ ਜਾਂਦੇ ਜੀ ਕਿਉਂਕਿ ਉਹ ਕਿਸੇ ਨਾ ਕਿਸੇ ਪਾਸਟਰ ਨੂੰ ਛੱਡ ਕੇ ਦੂਜੀ ਚਰਚ ਗਏ ਜੀ ਉਹਦਾ ਰੀਜ਼ਨ ਇਹੀ ਹੋਈ ਹੈ ਕਿਉਂਕਿ ਉੱਥੇ ਕੰਮ ਬਣਿਆ ਨਹੀਂ ਤੇ ਇੱਥੇ ਬਣ ਜਾਣਾ ਹੈ ਜੇ ਯਹੋਵਾ ਦੀ ਅਸਲੀ ਪਹਿਚਾਣ ਹੁੰਦੀ ਤੇ ਆਪਣੇ ਰਾਹ ਦੇ ਕੰਮ ਠੀਕ ਹੁੰਦੇ ਤੇ ਫਿਰ ਪਹਿਲਾਂ ਕਿਉਂ ਛੱਡਦੇ ਕਿਉਂਕਿ ਅਸੀਂ ਕੰਮ ਲੱਭਣ ਜਾ ਰਹੇ ਅਸੀਂ ਰਸਤਾ ਨਹੀਂ ਲੱਭ ਰਹੇ ਪ੍ਰਭੂ ਦਾ ਕਿ ਸਵਰਗ ਕਿੱਦਾਂ ਪਹੁੰਚਣਾ ਜੀ ਤੇ ਤੁਹਾਨੂੰ ਪਤਾ ਯਹੋਵਾ ਕੀ ਕਰਦਾ ਜੀ ਜਿਹੜੇ ਕੰਮ ਹੀ ਲੱਭਦੇ ਨੇ ਯਹੋਵਾ ਸਹੁੰ ਖਾ ਲੈਂਦਾ ਜੀ ਗੁੱਸੇ ਵਿੱਚ ਆ ਕੇ ਕੀ ਸਹੁੰ ਖਾਂਦਾ ਏ ਅਸੀਂ ਕਲੋਜ਼ਿੰਗ ਤੇ ਆ ਉਸ ਸਮਾਂ ਹੀ ਸੰਦੇਸ਼ ਸੁਣਾਂਗੇ ਉਸ ਤੋਂ ਬਾਅਦ ਅਸੀਂ ਅਖੀਰਲੀ ਦੁਆ ਕਰਾਂਗੇ ਲਾਸਟ ਹਵਾਲਾ ਪੜਾਂਗੇ ਇਬਰਾਨੀਆਂ ਦਾ ਖਤ ਉਹਦਾ 3 ਅਧਿਆਇ ਉਹਦਾ 7 ਵਚਨ ਸੋ ਜਿਵੇਂ ਪਵਿੱਤਰ ਆਤਮਾ ਆਖਦਾ ਹੈ ਸੋ ਜਿਵੇਂ ਪਵਿੱਤਰ ਆਤਮਾ ਆਖਦਾ ਹੈ ਅੱਜ ਜੇ ਤੁਸੀਂ ਉਹਦੀ ਆਵਾਜ਼ ਸੁਣੋ ਤਾਂ ਆਪਣੇ ਦਿਲਾਂ ਨੂੰ ਕਠੋਰ ਨਾ ਕਰੋ ਜਿਵੇਂ ਬਗਾਵਤ ਦੇ ਦਿਨ ਉਜਾਰ ਵਿੱਚ ਜਦੋਂ ਤੁਹਾਡੇ ਪਿਓ ਦਾਦਿਆਂ ਨੇ ਮੈਨੂੰ ਪਰਤਾਇਆ ਅਤੇ 40 ਸਾਲਾਂ ਤੱਕ ਮੇਰੇ ਕੰਮ ਵੇਖੇ ਹੈਲੇਲੂਯਾ ਹੈਲੇਲੂਯਾ ਲਿਖਿਆ ਹੈ ਪਵਿੱਤਰ ਆਤਮਾ ਇਹ ਆਖਦਾ ਹੈ ਆਪਣੇ ਦਿਲਾਂ ਨੂੰ ਕਠੋਰ ਨਾ ਕਰੋ ਜਿੱਦਾਂ ਬਗਾਵਤ ਦੇ ਦਿਨਾਂ ਦੇ ਵਿੱਚ ਉਜਾੜ ਦੇ ਵਿੱਚ ਤੁਹਾਡੇ ਪਿਓ ਦਾਦਿਆਂ ਨੇ 40 ਸਾਲ ਮੈਨੂੰ ਪਰਖਿਆ ਤੇ ਮੇਰੇ ਕੰਮ ਵੇਖੇ ਕੀ ਵੇਖੇ ਕੰਮ ਕਿ ਸੈਨਾ ਦਾ ਯਹੋਵਾ ਸਮੁੰਦਰ ਨੂੰ ਦੋ ਹਿੱਸੇ ਕਰਦਾ ਏ ਸੈਨਾ ਦਾ ਯਹੋਵਾ ਸਵਰਗ ਤੋਂ ਰੋਟੀ ਭੇਜਦਾ ਏ ਸੈਨਾ ਦਾ ਯਹੋਵਾ ਚਟਾਨਾਂ ਚੋਂ ਪਾਣੀ ਕੱਢਦਾ ਏ ਸੈਨਾ ਦਾ ਯਹੋਵਾ ਅੱਗ ਦਾ ਬੱਦਲ ਅੱਗ ਦਾ ਖੰਭਾ ਜਲਾਲ ਦਾ ਬੱਦਲ ਬਣ ਕੇ ਨਾਲ ਚੱਲਦਾ ਏ ਸੈਨਾ ਦਾ ਯਹੋਵਾ ਸਾਨੂੰ ਵੀ ਰਜਾਉਂਦਾ ਏ ਸਾਡੇ ਡੰਗਰਾਂ ਨੂੰ ਵੀ ਰਜਾਉਂਦਾ ਏ ਰਾਜਸਥਾਨ ਰੇਗਿਸਤਾਨ ਇਲਾਕੇ ਦੇ ਵਿੱਚ ਯਹੋਵਾ ਪਾਣੀ ਮੁਹੱਈਆ ਕਰ ਰਿਹਾ ਹੈ ਕਿੱਡੇ ਵੱਡੇ ਕੰਮ ਵੇਖ ਰਹੇ ਨੇ ਨਾ ਤੇ ਜੁੱਤੀ ਘਸਦੀ ਏ ਤੇ ਨਾ ਵਸਤਰ ਫਟਦੇ ਨੇ ਜਿੱਦਾਂ ਜਿੱਦਾਂ ਏਜ ਵੱਧਦੀ ਏ ਜਿੱਦਾਂ ਜਿੱਦਾਂ ਸਰੀਰਕ ਗਰੋਥ ਵੱਧਦੀ ਏ ਉਹਦੇ ਤਰ੍ਹਾਂ ਕੱਪੜੇ ਵਧੀ ਜਾ ਰਹੇ ਨੇ ਕਿੱਡੇ ਵੱਡੇ ਕੰਮ ਵੇਖ ਰਹੇ ਨੇ ਕਹਿੰਦਾ ਕਿਤੇ ਉਦਾਂ ਦੇ ਨਾ ਬਣਿਓ ਪੜ੍ਹੀਏ ਫਿਰ
ਸੋ ਜਿਵੇਂ ਪਵਿੱਤਰ ਆਤਮਾ ਆਖਦਾ ਹੈ ਸੋ ਜਿਵੇਂ ਪਵਿੱਤਰ ਆਤਮਾ ਆਖਦਾ ਹੈ ਅੱਜ ਜੇ ਤੁਸੀਂ ਉਹਦੀ ਆਵਾਜ਼ ਸੁਣੋ ਅੱਜ ਜੇ ਤੁਸੀਂ ਉਹਦੀ ਆਵਾਜ਼ ਸੁਣੋ ਤਾਂ ਆਪਣੇ ਦਿਲਾਂ ਨੂੰ ਕਠੋਰ ਨਾ ਕਰੋ ਆਪਣੇ ਦਿਲਾਂ ਨੂੰ ਕਠੋਰ ਨਾ ਕਰੋ ਜਿਵੇਂ ਬਗਾਵਤ ਦੇ ਦਿਨ ਉਜਾਰ ਵਿੱਚ ਹਾਂ ਜਦੋਂ ਤੁਹਾਡੇ ਪਿਓ ਦਾਦਿਆਂ ਨੇ ਮੈਨੂੰ ਪਰਤਾਇਆ ਅਤੇ 40 ਸਾਲਾਂ ਤੱਕ ਮੇਰੇ ਕੰਮ ਵੇਖੇ ਇਸ ਕਾਰਨ ਮੈਂ ਉਸ ਪੀਰੀ ਤੋਂ ਖਫਾ ਰਿਹਾ ਹੈਲੇਲੂਇਆ ਹੈਲੇਲੂਇਆ ਦੇਖ ਲਓ ਸੈਨਾ ਦਾ ਯਹੋਵਾ चमत्कार कर रहा जी पर ध्यान नाल वेखो की कहिंदा है मैं कम करके भी उह पीढ़ी दे नाल खफा रहा है मैं कम करके भी उन्हां लोकां दे नाल नाराज रहा है मैं कम करके भी उन्हां लोकां तों गुस्से रहा है अज की विश्वास है कि साडी जिंदगी च चमत्कार हो रहा है की नेचा जी कि साडी जिंदगी च कम हो रहा है कि यहोवा साडे तों खुश जी क्योंकि साड़ी थ्योरी यही हुई है साड़ी दुआ सुनी गई है चमत्कार हो गया है यहोवा दी बहुत कृपा है हो सकता है तुहाडे काम ते राह ठीक नहीं है काम तो उन्हें तुहाडे लिए करता है पर है तुहाडे तो नाराज है इजराइलियां नाल भी इदां ही करदा रहा है क्योंकि यहोवा अपने आप नूं गल नहीं कराउंदा जदों तुसीं दुआ कर दे तुसीं हमेशा एक गल कहिंदे प्रभु तेरे कलाम च इदां लिखिया है तेरे कलाम च इदां लिखिया है पूछ नहीं बल्कि सिर प्रभु तेरे कलाम च लिखिया है पिछे नहीं बल्कि अगे कीता जाएगा तेरे कलाम च लिखिया है प्रभु मैं तेनूं बाला वधावांगा तुसीं उहदा कलाम लैके कहिंदे जी ते उह अणखी उह गल नहीं करा सकदा क्योंकि इजराइली भी इदां कहिंदे सी मूसा तूं लै के आया उह मूसा नूं नहीं कह रही यहोवा नूं कह रही यहोवा गल नहीं सुन सकदा इसलिए उह दिंदा रहा अज सानू भी दिंदा है क्योंकि अं भी प्रभु नूं गल्लां याद कराने अं कलाम उन्हूं सुना रहे तेरे कलाम च लिखा प्रभु इदा करेगा पर तुम अद्धा सुना रहे जी पूरा नहीं सुना रहे पूरे च इदा लिखा जे तू इदा करे तो फिर मैं इदा करा कहिंदा जे तू मेरी आवाज सुने तो मेरे हुक्मां नूं मन्ने फिर मैं तेनूं पूछ नहीं बल्कि सिर बनावांगा असीं इह गल नहीं बोलदे असीं बस यही कहने प्रभु तेरे कलाम च लिखा मैं तेनूं पूछ नहीं बल्कि सिर बनावांगा अद्धा सुनाउंदे जी फिर भी ओदे ते भी काम करके तुहानूं बरकत दे दिंदा है पर हुंदा तुहाडे तों नाराज है इस जगह ते लिखिया कहिंदे मैं उस पीरी तों खफा रहा अगे अते आख्या कि ओह दिलो कुराहे पैंदे हन हां अते उहनां नूं मेरे राहां नूं नहीं जाणिया जिवें मैं अपने गुस्से विच सौं खाधी कि इह मेरे आराम विच कदे ना वरनगे कहिंदा ई मैं गुस्से में सौं खाधी क्यों क्योंकि उन्हें मेरे राह नहीं लभे उन्हें कदी ये गल नहीं आपस च बह के की कि हुण उत्थे कितना पहुंचना है जिदा वादा सैना दे यहोवा ने साडे नाल कीता है उदे थोड़ा ही मूसा दूर हुंदा ही ते उसे वेले गलत काम करन लग पैंदे ने जिदा अज विश्वासियां दा हाल ही बंदगी विच कुछ होर नहीं बाहर कुछ होर नहीं ते राह कित्थों लभे तुहानूं पता जिन्ना समा असीं खुदा दी हजूरी च बिताउने आ उत्थे असीं बड़ी संजीदगी नाल रहिंदे आ उत्थे कोई आपां गुनाह नहीं करदे की कल्ला खुदा ने इसे टाइम दा हिसाब करना जिहड़ा तुसीं प्रभु दी हजूरी च बिताया इह ते खुदा ने लिखदा ही नहीं इहदा ते लेखा ही नहीं लैणा उहने क्योंकि इहदी हजूरी च कढ़िया तुसीं ਇੱਥੇ ਤੁਸੀਂ ਗੁਨਾਹ ਕਰਨਾ ਹੀ ਨਹੀਂ ਹੈ ਤੁਹਾਡਾ ਲੇਖਾ ਹੋਣਾ ਜਦੋਂ ਤੁਸੀਂ ਹਜ਼ੂਰੀ ਤੋਂ ਬਾਹਰ ਜਾਂਦੇ ਜੇ ਉੱਥੇ ਤੁਸੀਂ ਕੀ ਕਰਦੇ ਕਹਿੰਦਾ ਇਹਨਾਂ ਮੇਰੇ ਰਾਹ ਨਹੀਂ ਲੱਭੇ ਇਸ ਲਈ ਮੈਂ ਗੁੱਸੇ ਵਿੱਚ ਸੌਂ ਖਾਧੀ ਕਿ ਇਹਨਾਂ ਵਿੱਚੋਂ ਕੋਈ ਵੀ ਆਰਾਮ ਦੀ ਧਰਤੀ ਤੇ ਨਹੀਂ ਜਾਏਗਾ ਵੇਖੋ ਮਿਸਰ ਦੀ ਗੁਲਾਮੀ ਚੋਂ ਨਿਕਲੇ ਕਿੰਨੇ ਨੇ ਤੇ ਕਨਾਨ ਪਹੁੰਚੇ ਕਿੰਨੇ ਨੇ वेखो मिरेकल चमत्कार किन्निया ने वेखे जे समुंदर दो हिस्से हुंदा फिर भी यहोवा नाराज हो गया क्योंकि राह नहीं लभिया तुहानू पता दो वादे यहोवा ने मूसा नाल कीते कहिंदा मूसा गल सुन मैं इजराइलियां दियां चीकां ते उहनां दियां दुहारां दुहाइयां सुन लियां ने ते कहिंदा मैं चाहुंदा हां कि मैं उन्होंने इतों आजाद करावा की करावा आजाद करावा नाल ही प्रभु कहिंदा जी ते मैं ये भी चाहुंदा हां कि मैं उन्होंने उत्थे लैके जावा जिथे दुध ते शहद दियां नदियां वहिंदियां ने कनान च दो प्रोमिस
इजराइलियां ने पहला प्रॉमिस तो पूरा हो गया जी, आजादी मिल गई मिस्र की गुलामी तो सारे बाहर। पर तुहानू पता दूजा वादा उस सारे इजराइलियां की जिंदगी च पूरा नहीं होया, नहीं पहुंचे उतो तक क्योंकि यहोवा ने सौं खाली क्योंकि राह नहीं लभ रही। दो बंदे सिर्फ कनान पहुंचे। ओदा ही मेरे नाल ते तुहाडे नाल एक प्रॉमिस है। यीशु मसीह कहिंदा है, यहोवा कहिंदा है, मैनूं दुख लग रहा है, सारा संसार पाप की गुलामी च आ, इसलिए उन्हें अपने इकलौता पुत्र घल्लिया कि सानू पाप की गुलामी तो आजाद करावे। कहिंदा हुण प्रभु दे लहू नाल तुहानूं आजादी मिल गई है। पहला प्रॉमिस सानू आजादी मिल गई है। तुहानूं पता दूजा वादा साडे नाल भी होया है। कहिंदा मैं चाहुंदा आ जिथे मैं रहिंदा आ उत्थे तुसीं भी रहो। आजादी दे लै ली जी मजा दे फेरिया। हुण इह वादे ते पहुंचीए। इजराइलियां नाल भी दो ही ने आजादी ते एक जगह। साडे नाल भी दो ही ने आजादी ते जगह। आजादी ते मिल गई है, मजा फेरिया, हुण जगह तक पहुंचीए। ओदे लई राह ते कम ठीक होने चाहिए ने। यह वचन जिहड़ा यहोवा वल्लों यर्मिया नूं आया है कि हैकल दे भवन दे फाटक विच खलो ते संदेश दे ते कह हे सारी यहूदा दियो अपने राह ते कम ठीक करो। इसे तरह अज खुदा यहूदा नूं नहीं मैनूं ते तुहानूं कह रहा है कि यह सेना दे यहोवा दा वाक है, अपने राह ते कम ठीक करो, फिर मैं तुहानूं अपने नाल अपने सिंघासन ते बिठावांगा। अज वेख लो अपने राह ते अपने काम। जे प्रभु नूं जान के भी तुहाडी जुबान नहीं ना बदली तुहाडे राह ते काम ठीक नहीं। जे प्रभु नूं जान के भी तुहाडे अंदरों झगड़ा नहीं ना खत्म होया तुसी प्रभु नाल सही नहीं ते चल रहे। गलतियां हुंदियां ने, साडे तो भी हुंदियां ने, पर उन्हां गलतियां ते ध्यान दे के उन्हूं छड्डो। प्रभु नाल सही चाल चलो। बंदे नूं धोखा देना सौखा जे, पास्टर नूं धोखा दे सकदे जे, पादरी नूं धोखा दे सकदे जे, सेना दे यहोवा नूं धोखा नहीं तुसीं दे सकदे। पास्टर सामने तुसीं चिट्टा सूट पा के बाइबल लैके कह सकदे जे कि असीं बैप्तिस्मा लिया जे ते तौबा कीती जे ते पवित्र आत्मा पाया जे, सेना दे यहोवा नूं तुसीं इदां कह सकदे क्योंकि तुहानूं अपने राह ते काम पता है। बाहरों पोशाक बदल लीए, सेना दे यहोवा अंदर दी पवित्रता ही चाहुंदा जी। पखंडी जीवन छड्ड दीए, यहोवा दा वाक है। आई अखां नूं बंद करिए, दुआ करिए। सेना दे यहोवा तेरा धन्नवाद करदे हां इस स्ट्रीम दे लई खुदावन, इस सैशन दे लई, इस कलाम दे लई। प्रभु मैं तेरा दास होने के नाते उन्हां लोकां लई दुआ करदा हां खुदावन जिन्हां अज दा कलाम सुन के अपने राह ते काम ठीक करन दी ईमान नूं रखिया है, जिन्हां इह टीचा जां टारगेट रखिया कि असीं अपने राह ते काम ठीक करांगे, जिन्हां ने फैसला कीता कि असीं सही चाल यहोवा तेरे नाल चलांगे। प्रभु उन्हां लोकां ते दया कर क्योंकि कोई भी अपनी मर्जी नाल पवित्र नहीं हो सकदा। खुदा असी कोशिश करनी है तेरे नाल चलन की, पवित्र तू खुद करेगा। प्रभु असी कोशिश करनी है चानन दे विच चलन की, हनेरा अपने आप जाएगा। प्रभु अज ये लोग चानन दे विच चलना सीख लैन क्योंकि प्रभु जदों हनेरे विच लाइट आउंदी है ते हनेरा ऑटोमैटिकली दूर जांदा है। अज तेरे कलाम का चानन इन्हां जिंदगियां च जाए तां जो हनेरा दूर हो जाए। प्रभु मैं दुआ करदा उन्हां लोकां दे लई जिन्हें फिजिकली कोई बीमारी छे ने, प्रभु जे अज दा कलाम उन्हें ध्यान नाल सुनिया है ते मैं ईमान करदा बीमारी यीशु मसीह तो दूर करती है क्योंकि कलाम चंगियां करदा है। प्रभु आने वाले दिनों च खुदावंद लोग तेरे कलाम नाल जुड़ते जान और सीखते जान कि सेना दा यहोवा दा सुभा की है ते सेना दा यहोवा दा वाक की है। तेरे लहू की जय स्वामी, सारा आदर तुहानू दिंदे आ। इस चैनल लई भी तेनू आदर दिंदे आ प्रभु जिस दे थ्रू खुदावन तेरे लोकां तरीक तेरा कलाम पहुंचदा है। प्रभु रूहान टीवी ते भी तेरी दया कृपा हो जाए,
हजारा रूहां इस चैनल दे वसीले सेना दे यहोवा दे चरणां च आउण और प्रभु पूरी टीम नूं वी तेरे लहू च कवर कर दे। खुदावन सानू इसे तरह अपने सच्चे सुभाअ च शामिल कर। प्रभु अगर साडे अंदर भी कोई कमी है प्रभु वह भी निकली, सानू भी सच्चा जीवन दे पवित्रता दे खुदावन। और यीशु मसीह राजा असी किसी लालच नाल नहीं बल्कि तेरे इश्क लिए काम करिए, तेरी मोहब्बत लिए करिए खुदावन, क्योंकि जेरी मोहब्बत तू की बड़ी अद्भुत है खुदावन। तू अपनी जान दी प्रभु, जिन्ने लोगों ने एक कलाम ध्यान सुनिया है अज सेना दा यहोवा उन्हां दी जिंदगी ते चानन प्रगट करे, ईमान वधे, तुहाडा सुभाअ लोग समझन, तुहाडा वाक समझन कि रात काम ठीक करन ते तेरे नाल चलन तां जो तू उन्हां नूं इक नवां स्थान दे। प्रभु बेउमीदियां च उम्मीद जागे तेरे नाम दे नाल, आस जिथे नहीं है उत्थे सेना दा यहोवा आस पैदा करे। अज दा कलाम टुटे रिश्तियां नूं जोड़े तेरे नाल, आदर तुहानूं दिंदे आ, महिमा तुहानूं दिंदे आ, दुआ यीशु दे कदूश वाहिर ते जिंदा नाम च मंगदे आमीन। हुण साडे पिता दा फजल, यीशु मसीह दा प्यार, पाकरू दी सहभागता साडे सब दे नाल, तमाम सी लोकां दे नाल जिन्ने लोक इस लाइव दे नाल जुड़े, यीशु मसीह दे औण तीकर इसे तरह हुंदा रहे आमीन।